स्वागत है जी एक बार फिर थोड़ा जस पंजाबी दे शो फायर लाइन दे विच। और सब तो पहला बलतेज पन्नू दी सत श्री अकाल प्रवान होवे। अज दे इस प्रोग्राम दे विच असी गलबात करांगे पिछले तकरीबन 10 कु दिन तो जो कुछ पंजाब दे विच जां पंजाबियां दे विच समुचे भाईचारे दे विच जो कुछ जिहड़ा एक चर्चा दा विशा बनिया होया। 2014 दे विच इकदम होया ए कि एक आम आदमी पार्टी जिहड़ी दिल्ली दे विच पहला आई और उन्हें लोकसभा चोणां दे विच हिस्सा लिया, पूरे मुल्क दे विचों उन्हों कुछ भी ना मिलिया ते 4 सीटां जिहड़ियां सीगियां वो पंजाब दे विचों लोकां ने लोकसभा दियां उन्हों दे दित्तियां। उस तो बाद तैयारी जिहड़ी सी बिना किसी ढांचे तो बिना किसी चीज़ तो उ बस लोगों ने बदल जिहड़ा सीगा वो देखिया कि बदल आ हो सकता, इहदे विच कुछ तब्दीली जिहड़ी उन्हां नूं दिसी कि बाकी पार्टियां नालों कुछ जिहड़ा इहदे विच वखरा जापदा। तो फिर उस तो बाद जिहड़ी सी उह तैयारी शुरू हुई विधानसभा चोणां दी और उहदे वास्ते इह कहा गया जी कि ढांचा जिहड़ा उह विकसित किया जा रहा, ढांचा विकसित किया गया। फिर हौली हौली जिहड़ा सीगा मामला चलता चलता टिकटां तक आ गया। टिकटां दे दौरान की कुछ होया, दिल्लियों आ के किवें लोग जिहड़े सीगे जी उह बह गए, उन्होंने सारा जिहड़ा सीगा जी अपना जिहड़ा एक इकट्ठा कर लिया, एक प्लेटफॉर्म जिहड़ा सीगा जी उह कर लिया और उहदे विचों वॉलंटियर जिहड़े सी उह हौली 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 करके मनफी होने शुरू हो गए सब कासे दे विचों। पर तुसीं इह कह लो कि सियाणे कहिंदे आ कि जादू उह जिहड़ा सिर चढ़ के बोले, उदों जादू सिर चढ़ के बोलदा सी, यह लगता सी कि कुछ भी नहीं होण लग्या, चाहे 2-4 इधर उधर भी हो जाण तां वी कोई फर्क नहीं। तो जिहड़ी पार्टी सी उन्हें भी फिर बाकी पार्टियां दे वालों वांगू यह किया कि जिहड़ियां दूजियां पार्टियां दे कढ़े छड्डे हुए नेता सीगे उन्हां नूं लैणा शुरू कर दिता। जे तुसी उस ड्यूरिंग सारा कुछ देखो, जगमीत सिंह बराड़ होरां दे उत्ते भी डोरे जिहड़े उह पैणे शुरू हो गए, चाहे उह आए जां नहीं आए। सुखपाल सिंह खहरा होरी जिहड़े सीगे जी उह आ गए, सुच्चा सिंह छोटेपुर होरी उदू पहलां जिहड़े जी आए हुए सी आए, उह भी जिहड़ी पार्टी छड्ड के सी पर वो क्योंकि शुरू तो जुड़ गए सीगे इस करके उन्हां नूं इह नहीं देखिया जांदा, इहो नहीं देखिया जांदा कि उह छाल मार के आए जदों पार्टी दी चढ़ाई सी। जिहड़े छाल मार के आए उह चढ़ाई दे दौरान जिहड़े सी उह आए। फिर विधानसभा चोणां दे दौरान की होया वो सारयां दे सामने है, कांग्रेस सुपर मजोरिटी दे विच जिहड़ी सी उह आ गई और आम आदमी पार्टी जिहड़ी सी इह तां नहीं कह सकते कि उह सिमट के रह गई, पर एक बहुत स्ट्रोंग विरोधी धिर भी नहीं आई। 20 सीटां जिहड़ियां उहदियां आईयां ते जिहदे नाल उहने गठजोड़ कीता सीगा लोक इंसाफ पार्टी दे नाल, उहदियां 2 कु सीटां जिहड़ियां सी उह आ गईयां, हालांकि उहदे नाल वी बाद दे विच तोड़ विछोड़ा जिहड़ा सी उह हो गया। लोकां दे विच एक बहुत वड्डी निराशा जिहड़ी सी उह फैली इन्हां नतीजियां तों बाद, क्योंकि खास तौर दे उत्ते प्रवासी पंजाबी भाईचारा जिहड़ा सीगा उहने इह कह लो तुसीं कि इहनूं जिंदगी मौत दी लड़ाई बणा के इस सारी कहानी नूं लड़िया और वह ये निराश भी होए। कई कुछ जिहड़ा होया, कोई कहिंदा जिहड़ियां मशीनां सी उहदे विच गड़बड़ हो गई, कोई कहिंदा किसी जगह दे उत्ते हो गया, कुछ भी हो गया, नतीजे जिहड़े सीगे जी वह उल्ट आए पार्टी दे। विरोधी धिर दा जिहड़ा रोल सीगा सही पुछो तो उह विधानसभा दे विच दिसदा, महज बयानबाजी जां जिहड़ा सोशल मीडिया उहदे उत्ते विरोधी धिर नहीं हुंदी, विधानसभा दे दिसदा। विधानसभा दे विच कोई इस तरह की गल तां नहीं कही जा सकती जिहदे विच इह कहा जावे कि विरोधी धिर बहुत जिहड़ा जी उह छा गई, इस तरह का कुछ भी जिहड़ा उह दिसिया नहीं। पर विरोधी धिर छा गई, छाई क्यों कि उह आपस दे विच जिहड़ी सी उह पट गई। पहला HS फूलका साहब जिहड़े सीगे जी उह विरोधी धिर दे नेता बणे, उह खहड़ा छड्ड गए, कहिंदे मैं दिल्ली तो दाखा तक रहना, हालांकि दाखा दे विच वी अज कल सरगर्म नहीं हैगे, कहिंदे केसां दे विच बिजी ने। तो जदों विरोधी धिर दा नेता बनाउण दी गल चली तो उदों फिर कांग्रेस छड्ड के आए सुखपाल सिंह खहरा होरां दे उत्ते गुणा पै गया और उन्हां नूं जिहड़ा सीगा विरोधी धिर दा नेता बना दिता गया। पार्टी नूं इह लग्या कि सुखपाल सिंह खहरा होरी सिर्फ अपनी सैल्फ प्रमोशन करदे आ, वो सिर्फ अपनी गल जिहड़ी आ जी वो करदे आ, पार्टी की गल नहीं करदे। कई कुछ इहदे विच जिहड़ा जी वो चलदा रहा, चलदा चलदा इस जगह दे उत्ते आ गया कि एक ट्वीट दे राही जिहड़ा फैसला सीगा कड़क दे ने डिगया कि सुखपाल सिंह खहरा आउट ते उहनां दी जगह दे उत्ते जिहड़े हरपाल सिंह चीमा ने उहनां नूं बना दिता गया विरोधी धिर दा नेता। आख्या गया कि पंजाब दे विच क्योंकि वोट बैंक वो दलित भाईचारे दा बहुत आ, इस करके निगाह जिहड़ी आ 19 दियां लोकसभा चोणां दे विच दलित भाईचारे दियां वोटां दे उत्ते आ। एक्सक्यूज़ सीगा, कुछ भी सीगा, इह सब कुछ जिहड़ा सीगा जी उह चलिया। अज दे इस प्रोग्राम दे विच असीं सुखपाल सिंह खहरा होरां दा साथ देण वाले एक जिहड़े MLA ने आम आदमी पार्टी तो,
ਜਦੋਂ ਐਮ ਐਲ ਏ ਨਹੀਂ ਸਨ ਬਣੇ ਸ਼ਾਇਦ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਨਾਮ ਜਿਹੜਾ ਉਹ ਨਹੀਂ ਸੀ ਸੁਣਿਆ, ਪਰ ਉਹਨਾਂ ਦੇ ਏਰੀਏ ਦੇ ਵਿੱਚ ਇੱਕ ਵਧੀਆ ਭਲੇ ਮਨੁੱਖ ਦੇ ਵਜੋਂ ਜਿਹੜਾ ਜੀ ਉਹ ਜਾਣੇ ਜਾਂਦੇ ਨੇ, ਕਾਫੀ ਐਕਟਿਵ ਨੇ ਉਸ ਏਰੀਏ ਦੇ ਵਿੱਚ, ਚਾਹੇ ਤਾਂ ਹੀ ਕਰਕੇ ਜਿਹੜੀ ਉਹਨਾਂ ਨੂੰ ਟਿਕਟ ਵੀ ਮਿਲੀ ਅਤੇ ਉਹ ਪਹਿਲੀ ਵਾਰੀ ਜਿਹੜਾ ਸੀਗਾ ਉਹ ਐਮ ਐਲ ਏ ਬਣ ਕੇ ਆਏ। ਨਾਜਰ ਸਿੰਘ ਮਾਨਸ਼ਈਆ ਜੀ ਸਾਡੇ ਅੱਜ ਫਾਇਰ ਲਾਈਨ ਦੇ ਵਿੱਚ ਮੌਜੂਦ ਨੇ ਪ੍ਰੋਗਰਾਮ 'ਚ। ਜੀ ਆਇਆਂ ਨੂੰ ਜੀ ਬਹੁਤ ਧੰਨਵਾਦ। ਮੈਂ ਪਹਿਲਾਂ ਤਾਂ ਇਹ ਜਾਣਨਾ ਚਾਹੁੰਦਾ ਤੁਹਾਡੇ ਤੋਂ ਕਿ ਨਾਜਰ ਸਿੰਘ ਮਾਨਸ਼ਈਆ, ਜਿਵੇਂ ਮੈਂ ਕਿਹਾ ਕਿ ਉਦੋਂ ਸਿਰਫ ਸਾਹਮਣੇ ਆਇਆ ਨਾਮ ਜਦੋਂ ਐਮ ਐਲ ਏ ਚੁਣੇ ਗਏ ਵੀ ਅੱਛਾ ਆਹ ਵੀ ਇੱਕ ਬਣੇ ਨੇ, ਇਹਦੇ ਪਿਛਲੀ ਥੋੜ੍ਹੀ ਜਿਹੀ ਕਹਾਣੀ ਜੇਕਰ ਦੱਸੋ। ਸਟੂਡੈਂਟ ਲਾਈਫ ਤੋਂ ਆਏ, ਸਿਆਸਤ ਦੇ ਵਿੱਚ ਇੰਟਰਸਟ ਕਿਵੇਂ ਬਣ ਗਿਆ, ਜਾਂ ਇੱਕ ਨਵੀਂ ਚੀਜ਼ ਜਿਹੜੀ ਸੀ ਆਈ ਉਹਦੇ ਵਿੱਚ ਤੁਹਾਨੂੰ ਵੀ ਲੱਗਿਆ ਕਿ ਟਿਕਟ ਇੱਧਰ ਮਿਲ ਸਕਦੀ ਹੈ, ਕਿਵੇਂ ਆ ਗਏ ਇੱਥੇ ਤੱਕ? ਮੇਰਾ ਪੰਨੂ ਸਾਹਿਬ, ਇਹ ਕਹਿ ਲਓ ਵੀ ਇਤਫਾਕ ਹੀ ਹੈ ਵੀ ਮੈਂ ਪੋਲੀਟਿਕਸ ਦੇ ਵਿੱਚ ਹਾਂ ਜੀ, ਅਦਰਵਾਈਜ਼ ਬਾਈ ਚਾਂਸ, ਹਾਂ ਬਾਈ ਚਾਂਸ ਕਹਿ ਸਕਦੇ ਹਾਂ ਆਪਾਂ ਵੀ ਪੋਲੀਟਿਕਸ ਦੇ ਵਿੱਚ ਹਾਂ, ਕੋਈ ਇਸ ਤਰ੍ਹਾਂ ਦਾ ਕੋਈ ਪਲੈਨਿੰਗ ਨਹੀਂ ਸੀ ਮੇਰਾ। ਮੈਂ ਇੱਕ ਕਿਸਾਨ ਪਰਿਵਾਰ ਦੇ ਵਿੱਚ, ਪੇਂਡੂ ਕਿਸਾਨ ਪਰਿਵਾਰ 'ਚ ਜਣੀ ਦਾ ਜੰਪਲ ਹਾਂ, ਪਰ ਜਿਹੜਾ ਸੀ ਮੇਰਾ ਜਿਹੜਾ ਪਿਛੋਕੜ ਹੈ ਉਹ ਅਸੀਂ ਮਿਹਨਤ ਕਸ਼ ਲੋਕ ਹੀ ਸੀਗੇ। ਮੇਰੇ ਫਾਦਰ ਖੁਦ ਹਲ ਵਾਹਿਆ ਕਰਦੇ ਸੀ ਅਤੇ ਮੈਂ ਜਦੋਂ ਵੀ ਉਹਨਾਂ ਦਾ ਕੋਈ ਦੁਪਹਿਰੇ ਜਾਂ ਸਵੇਰੇ ਰੋਟੀ ਲੈ ਕੇ ਜਾਂਦਾ ਸੀ ਤਾਂ ਕਈ ਵਾਰੀ ਉਹ ਮੈਨੂੰ ਕਹਿ ਦਿੰਦੇ ਸੀ, ਈਵਨ ਮੈਂ ਪੜ੍ਹਦਾ ਸੀ ਹਾਈ ਸਕੂਲ ਦੇ ਵਿੱਚ, ਵੀ ਕੋਈ ਗੱਲ ਨਹੀਂ ਮੈਂ ਰੋਟੀ ਖਾਣਾ ਅਤੇ ਤੂੰ 4 ਗੇੜੇ ਲੈ ਕੇ ਆ। ਫਾਲਾ ਵੱਜਿਆ ਕਦੀ? ਨਹੀਂ, ਮੈਂ ਇਸ ਪੱਖੋਂ ਵਾਹਿਗੁਰੂ ਦੀ ਹਮੇਸ਼ਾ ਕਿਰਪਾ ਰਹੀ ਹੈ ਜੀ, ਇਸ ਤਰ੍ਹਾਂ ਦਾ ਕਦੇ ਨਹੀਂ ਮੈਥੋਂ ਕੋਈ ਵੱਡਾ ਗੁਨਾਹ ਹੋਇਆ। ਅਤੇ ਉਦੋਂ ਤੋਂ ਲੈ ਕੇ ਜਿਹੜੀ ਮੇਰਾ ਇੱਕ ਨਜ਼ਰੀਆ ਸੀਗਾ, ਜਸਟ ਇੱਕ ਜਿਵੇਂ ਹੁੰਦਾ ਨਾ ਵੀ ਗਰੀਬ ਲੋਕਾਂ ਨੂੰ ਦੇਖ ਕੇ ਕਿਸੇ ਬੰਦੇ ਨੂੰ ਮਜਬੂਰੀ 'ਚ ਮੈਨੂੰ ਇੱਕ ਤਰਸ ਜਿਹਾ ਆਉਂਦਾ ਹੁੰਦਾ, ਮੈਨੂੰ ਐਂ ਲੱਗਦਾ ਵੀ ਇਹ ਮੈਂ ਹੀ ਹਾਂ ਸ਼ਾਇਦ। ਅਤੇ ਉਸ ਤਰ੍ਹਾਂ ਦੀ ਲਾਈਫ ਮੇਰੀ ਵੀ ਰਹੀ। ਉਸ ਤੋਂ ਚਲੋ ਮੈਂ ਪੜ੍ਹਾਈ ਲਿਖਾਈ 'ਚ ਆਇਆ ਤਾਂ ਵਾਹਿਗੁਰੂ ਨੇ ਇੰਨੀ ਕੁ ਕਹਿ ਲਓ ਵੀ ਦਿਮਾਗ ਦਿੱਤਾ ਸੀ ਪੜ੍ਹਾਈ ਲਿਖਾਈ ਦੇ ਵਿੱਚ ਹੀ, ਮੈਂ ਅੱਛੇ ਸਟੂਡੈਂਟਸ ਦੇ ਵਿੱਚੋਂ ਜਾਣਿਆ ਜਾਂਦਾ ਸੀ। ਹਮੇਸ਼ਾ ਮੇਰੀ ਦੂਜੀ ਤੀਜੀ ਪੁਜੀਸ਼ਨ ਜਾਣੀ ਮਤਲਬ ਕਿ ਸਕੂਲ ਲੈਵਲ 'ਤੇ ਰਹਿੰਦੀ ਸੀ। ਤਾਂ ਉੱਥੇ ਹੀ ਕੀਤੀ ਸੀ ਪੜ੍ਹਾਈ? ਹਾਂ, ਮੈਂ ਗੌਰਮੈਂਟ ਹਾਈ ਸਕੂਲ ਮਾਨਸਾ ਉੱਥੋਂ ਪੜ੍ਹਾਈ ਕੀਤੀ ਸੀ। ਸਾਡਾ ਜਿਹੜਾ ਘਰ ਸੀਗਾ ਉਹ ਮਾਨਸਾ ਦੇ ਲਹਿੰਦੇ ਵਾਲੇ ਪਾਸੇ ਸੀ ਪਹਿਲਾਂ ਪਿੰਡ ਦੇ ਵਿੱਚ, ਅਤੇ ਜ਼ਮੀਨ ਜਿਹੜੀ ਸੀ ਸਾਡੀ ਚੜ੍ਹਦੇ ਵਾਲੇ ਪਾਸੇ ਸੀ, ਤਾਂ ਉਹ ਕਈ ਵਾਰੀ ਸ਼ਹਿਰ ਕ੍ਰੋਸ ਕਰਨਾ ਪੈਂਦਾ ਸੀ ਤਾਂ ਹੋ ਸਕਦਾ ਸਾਡੇ ਫਾਦਰ ਨੇ, ਉਹਨਾਂ ਦੇ ਭਰਾਵਾਂ ਨੇ, ਸਾਡੇ ਚਾਚੇ ਤਾਇਆਂ ਨੇ ਸੋਚਿਆ ਹੋਵੇ ਵੀ ਔਖਾ ਹੈ। ਤਾਂ ਅਸੀਂ 1967 ਦੇ ਵਿੱਚ ਆਪਦੇ ਖੇਤ 'ਚ ਜਾ ਕੇ ਘਰ ਪਾ ਲਿਆ ਸੀ ਅਤੇ ਸਾਰਾ ਦਿਨ ਖੇਤੀਬਾੜੀ, ਕਿਉਂਕਿ ਖੇਤ ਦੇ ਵਿੱਚ ਹੋਣ ਕਰਕੇ ਇਨਵੋਲਵਮੈਂਟ ਹਰ ਵੇਲੇ ਰਹਿੰਦੀ ਸੀ। ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ ਉਹ ਕਈ ਵਾਰੀ ਬੱਚੇ ਖੇਤ ਗਏ ਨਹੀਂ ਹੁੰਦੇ ਉੱਥੇ ਮੌਕੇ 'ਤੇ, ਉਹਨਾਂ ਨੂੰ ਕੰਮ ਨਹੀਂ ਲਾਇਆ ਜਾ ਸਕਦਾ, ਅਤੇ ਅਸੀਂ ਵਿੱਚ ਹੀ ਰਹਿੰਦੇ ਹੋਣ ਕਰਕੇ ਗਾਹੇ ਵਗਾਹੇ ਜਾਣੀ ਹਰ ਕੰਮ ਕਰਦੇ ਸੀ। ਇੱਕ ਸ਼ਹਿਰ ਦੇ ਨੇੜੇ ਹੋਣ ਕਰਕੇ ਸਾਡਾ ਜਾਣੀ ਇਹ ਸੀ, ਸਬਜ਼ੀ ਅਸੀਂ ਬਹੁਤ ਲਾਉਂਦੇ ਸੀ, ਮੱਝਾਂ ਰੱਖਦੇ ਸੀ। ਤਾਂ ਉਸ ਚੱਕਰ 'ਚ ਜਾਣੀ ਉਸ ਵੇਲੇ ਵੈਸੇ ਤਾਂ ਸਾਰੀ ਇਹ ਇੱਕ ਟ੍ਰੈਂਡ ਹੁੰਦਾ ਸੀ ਵੀ ਜਿਹੜੇ ਪੜ੍ਹਨ ਜਾਂਦੇ ਨੇ ਉਹਨੂੰ ਕਹਿੰਦੇ ਪਾੜਿਆਂ ਨੂੰ ਘੱਟੋ ਘੱਟ ਤੁਸੀਂ ਬਈ ਮੈਸਾਂ ਤਾਂ ਸੰਭਾਲੋ, ਡੰਗਰ ਤਾਂ ਸੰਭਾਲੋ। ਤਾਂ ਉਸ ਤਰ੍ਹਾਂ ਦਾ ਵੀ ਕੰਮ ਕਰਦੇ ਰਹਿੰਦੇ ਸੀ। ਅਤੇ ਮੈਟ੍ਰਿਕ ਦੇ ਵਿੱਚੋਂ ਮੈਂ ਉਸ ਵੇਲੇ ਫਸਟ ਡਿਵੀਜ਼ਨ ਆਉਣਾ ਵੀ ਅੱਛੀ ਸਮਝਿਆ ਜਾਂਦਾ ਸੀ, ਬਹੁਤ ਵਧੀਆ। ਅਤੇ ਮੈਂ ਮੈਟ੍ਰਿਕ ਫਸਟ ਡਿਵੀਜ਼ਨ ਦੇ ਵਿੱਚ ਪਾਸ ਕੀਤੀ ਹਾਈ ਸਕੂਲ ਤੋਂ, ਮੇਰੇ ਤੀਜੀ ਚੌਥੀ ਪੁਜੀਸ਼ਨ ਮੇਰੀ ਸਕੂਲ 'ਚੋਂ ਸੀਗੀ। ਬਟ ਜਦੋਂ ਅੱਗੇ ਸੀ ਮੈਨੂੰ ਨਹੀਂ ਸੀ ਪਤਾ ਵੀ ਕਿੱਥੇ ਇੰਜੀਨੀਅਰਿੰਗ ਕਾਲਜ ਹੈ, ਕਿਹੜਾ ਸਬਜੈਕਟ ਲੈਣਾ ਚਾਹੀਦਾ ਹੈ, ਤਾਂ ਮੈਂ ਉੱਥੇ ਹਾਇਰ ਸੈਕੰਡਰੀ ਦੇ ਵਿੱਚ ਭਰਤੀ ਹੋਇਆ, ਕਿਉਂਕਿ ਸਾਡੀ ਐਡੀ ਕੋਈ ਮਾਲੀ ਪੁਜੀਸ਼ਨ ਬਾਹਲੀ ਵਧੀਆ ਨਹੀਂ ਸੀ ਵੀ ਅਸੀਂ ਕਾਲਜ ਵਗੈਰਾ 'ਚ ਜਾ ਸਕਦੇ ਸੀ। ਤਾਂ ਉੱਥੋਂ ਜਾਣੀ ਮਤਲਬ ਕਿ ਮੈਂ ਜੋ ਕਿਤਾਬਾਂ ਲੈਣ ਗਿਆ ਆਰਟਸ ਮੈਂ ਲਿਆ, ਅਤੇ ਮੇਰੇ ਸਿਸਟਰ ਦੀ ਇੱਕ ਸਹੇਲੀ ਸੀ ਉਹਨਾਂ ਦਾ, ਉਹਦੇ ਜੀਜਾ ਜੀ ਇੰਜੀਨੀਅਰਿੰਗ ਕਾਲਜ 'ਚੋਂ ਡਿਗਰੀ ਕੀਤੀ ਹੋਈ ਸੀ, ਉਸ ਵੇਲੇ ਜੇਈ ਲੱਗੇ ਹੋਏ ਸੀ B&R 'ਚ। ਉਹਨੂੰ ਮੈਂ ਜੋ ਕਿਹਾ ਭੈਣ ਜੀ ਮੈਨੂੰ ਕਿਤਾਬਾਂ ਚਾਹੀਦੀਆਂ ਤੁਹਾਡੀਆਂ ਦੇ ਦਿਓ ਪੁਰਾਣੀਆਂ, ਤਾਂ ਉਹ ਮੈਨੂੰ ਕਹਿੰਦੇ ਤੁਸੀਂ ਸਬਜੈਕਟ ਕਿਹੜੇ ਲਿਆ? ਮੈਂ ਆਰਟਸ ਲਿਆ। ਤਾਂ ਉਹਨੇ ਮੈਨੂੰ ਟੋਕਿਆ, ਕਹਿੰਦੇ ਨਹੀਂ ਨਾਜਰ ਸਿੰਘ ਤੂੰ ਨੋਨ ਮੈਡੀਕਲ ਲੈ, ਤੇਰੇ ਇੰਨੇ ਵਧੀਆ ਨੰਬਰ ਨੇ, ਪੁੱਛ ਪੱਛ ਕੇ ਉਹਨਾਂ ਨੇ ਕਿਹਾ। ਤਾਂ ਮੈਂ ਉਦੋਂ ਬਾਅਦ ਫਿਰ ਨੋਨ ਮੈਡੀਕਲ ਸ਼ਿਫਟ ਹੋ ਗਿਆ ਹਾਇਰ ਸੈਕੰਡਰੀ 'ਚੋਂ। ਉਹਨਾਂ ਟਾਈਮਾਂ ਦੇ ਵਿੱਚ ਇਹ ਹੁੰਦਾ ਸੀ, ਚਾਹੇ ਪ੍ਰੀ ਯੂਨੀਵਰਸਿਟੀ ਪ੍ਰੈਪ ਕਹਿ ਦਿੰਦੇ ਸੀ ਉਹਨੂੰ, ਜਾਂ ਹਾਇਰ ਸੈਕੰਡਰੀ ਪਾਰਟ 2, ਤਾਂ ਜਿਹੜੀ ਪਾਸ ਪਰਸੈਂਟੇਜ ਹੁੰਦੀ ਸੀ ਸਾਇੰਸ ਵਾਲਿਆਂ ਦੀ ਉਹ ਮੁਸ਼ਕਲ ਨਾਲ ਹੀ 10% ਹੁੰਦੀ ਸੀ, ਅਸੀਂ ਵੀ 35-40 ਮੁੰਡੇ ਕੁੜੀਆਂ ਸੀ ਸਕੂਲ 'ਚੋਂ ਇੱਕਦਮ ਖੁੱਲੇ ਮਾਹੌਲ ਜਾਂਦੇ। ਤਾਂ ਮੈਂ, ਮੇਰੇ ਹੱਥ 'ਚ 2 ਲੜਕੀਆਂ ਅਤੇ 1 ਮੈਂ, ਅਸੀਂ ਤਿੰਨਾਂ ਨੇ ਨੋਨ ਮੈਡੀਕਲ ਪਾਸ ਕੀਤਾ ਜੀ, ਹਾਇਰ ਸੈਕੰਡਰੀ ਪਾਰਟ 2, ਬਾਕੀਆਂ ਦੀਆਂ ਕੰਪਾਰਟਮੈਂਟਸ ਵਗੈਰਾ ਸੀ, ਕੁਛ ਬੱਚੇ ਮੈਡੀਕਲ 'ਚੋਂ ਵੀ ਪਾਸ ਹੋਏ, ਉਹਨਾਂ ਦੀ ਵੀ ਪਰਸੈਂਟੇਜ ਇੰਨੀ ਕੁ ਸੀ। ਉਪਰੰਤ ਫਿਰ ਮੈਂ ਥੋੜ੍ਹਾ ਜਿਹਾ ਪਰਿਵਾਰਕ ਕਾਰਨਾਂ ਕਰਕੇ CBG ਤੁਸੀਂ ITI 'ਚ ਐਡਮਿਸ਼ਨ ਲੈ ਲਓ, ਇਸ ਤਰ੍ਹਾਂ ਲੈ ਲਓ, ਡਿਪਲੋਮੇ 'ਚ ਲੈ ਲਓ, ਪਰ ਮੈਨੂੰ ਕਿਤੇ ਜਿਹੜੀ ਜਿਸ ਤਰ੍ਹਾਂ ਵਾਹਿਗੁਰੂ ਨੇ ਅੱਗੇ ਲੈ ਕੇ ਜਾਣਾ ਹੁੰਦਾ। ਤਾਂ ਇਹਦਾ ਮੀਨਵਾਈਲ ਮੇਰੇ ਇੱਕ ਮਾਮਾ ਜੀ ਆਏ ਮੇਰੇ ਨਾਨਕੇ ਤੋਂ, ਉਹ ਵੀ ਅਨਪੜ੍ਹ ਸੀ, ਉਹ ਕਹਿੰਦੇ ਵੀ ਇਹਦਾ ਦਾਖਲਾ ਮੈਂ ਭਰ ਦਿੰਦਾ ਜੇ ਤੁਹਾਨੂੰ ਜ਼ਿਆਦਾ ਹੋਇਆ, ਸਾਈਕਲ ਮੈਂ ਲੈ ਦਿੰਦਾ ਅਤੇ ਤੁਸੀਂ ਇਹਨੂੰ ਪੜ੍ਹਾਓ ਅੱਗੇ ਜਿਵੇਂ ਪੜ੍ਹਨਾ ਚਾਹੁੰਦਾ। ਫਿਰ ਮੈਂ ਕਾਲਜ 'ਚ ਐਡਮਿਸ਼ਨ ਲਈ ਅਤੇ ਮੈਂ ਜਿਹੜੀ ਪ੍ਰੀ ਇੰਜੀਨੀਅਰਿੰਗ ਹੈ ਟੋਪ ਕੀਤੀ। ਅੱਛਾ ਜੀ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਉਹ ਹੀ ਮੇਰੇ
ਮਤਲਬ ਕਿ 17ਵੀਂ ਪੋਜੀਸ਼ਨ ਸੀ। ਜੇ ਸਾਨੂੰ ਇੰਨਾ ਕੁ ਮੈਨੂੰ ਪਤਾ ਹੁੰਦਾ ਵੀ ਯਾਰ ਵੀ ਪਹਿਲੇ 10 'ਚ ਵੀ ਆ ਸਕਦਾ, ਸ਼ਾਇਦ ਮੈਂ ਪੰਜਾਬੀ ਜਿਹੜਾ ਸਾਡਾ ਸੀ ਕਹਿ ਲਓ ਇੱਕ ਕਿਸਮ ਦਾ ਸਬਜੈਕਟ ਨਾਲ ਅਤੇ ਇੰਗਲਿਸ਼ ਤੋਂ ਵਧੀਆ ਤਿਆਰੀ ਕਰ ਲੈਂਦਾ ਤਾਂ ਸ਼ਾਇਦ ਉਹਦੇ ਵਿੱਚ ਵੀ ਆ ਜਾਂਦਾ। ਅਤੇ ਉਹ ਉਪਰੰਤ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਐਡਮਿਸ਼ਨ ਲਈ ਸਿਵਲ ਇੰਜੀਨੀਅਰਿੰਗ ਦੇ ਵਿੱਚ। ਉਸ ਵੇਲੇ ਪੰਨੂ ਸਾਹਿਬ ਇਹ ਹੁੰਦਾ ਸੀ ਵੀ ਇੰਜੀਨੀਅਰਿੰਗ ਕਾਲਜਾਂ ਦੀ ਬਹੁਤੀ ਗ੍ਰੈਡੇਸ਼ਨ ਨਹੀਂ ਸੀ ਹੁੰਦੀ ਅਤੇ ਸਾਨੂੰ ਨੌਲੇਜ ਵੀ ਅਵੇਅਰਨੈਸ ਨਹੀਂ ਸੀ ਉਦੋਂ ਹੁੰਦੀ ਆਮ ਲੋਕਾਂ ਨੂੰ। ਖਾਸ ਤੌਰ ਦੇ ਉੱਤੇ ਮਾਨਸਾ ਜੀ ਇਹ ਵੀ ਕਿਹਾ ਜਾਂਦਾ ਨਾ ਉਹ ਜਿਹੜਾ ਏਰੀਆ, ਹਾਲਾਂਕਿ ਹੁਣ ਤਾਂ ਉਹ ਗੱਲ ਨਹੀਂ ਰਹੀ ਮਾਨਸਾ ਡਿਸਟ੍ਰਿਕਟ, ਹਾਂਜੀ ਹਾਂਜੀ ਇਹ ਬਹੁਤ ਪਛੜਿਆ ਰਿਹਾ ਬਹੁਤ ਦੇਰ ਤੱਕ। ਹਾਂਜੀ ਹਾਂ ਉਹ ਪਛੜੇ ਮੇ ਕਾਰਨ ਹੀ ਸੀ, ਸਾਨੂੰ ਇਹ ਵੀ ਨਹੀਂ ਸੀ ਪਤਾ ਪ੍ਰੀ ਇੰਜੀਨੀਅਰਿੰਗ ਪਾਸ ਕਰਨ ਤੱਕ ਵੀ ਇੰਜੀਨੀਅਰਿੰਗ ਕਾਲਜ ਕਿੱਥੇ ਕਰਕੇ ਇੰਜੀਨੀਅਰਿੰਗ ਪਾਸ। ਹਾਂਜੀ ਹਾਂ ਮੈਂ ਫਿਰ ਇੱਥੋਂ ਪਹਿਲੀ ਮੇਰੀ ਇੰਟਰਵਿਊ ਜਿਹੜੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣਾ 'ਚ ਆਈ ਉੱਥੇ ਮੈਂ ਦਾਖਲਾ ਭਰਾਇਆ ਸੀਗਾ। ਬਹੁਤ ਬਹੁਤ ਅੱਛੇ। ਔਰ ਉਸ ਜਗ੍ਹਾ ਦੇ ਉੱਤੇ ਰਹਿ ਕੇ ਜਿੰਨਾ ਸਾਲਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਦੋਂ ਇਸ ਪੋਜੀਸ਼ਨ ਤੱਕ ਪਹੁੰਚਣਾ ਕੋਈ ਛੋਟੀ ਜਿਹੜੀ ਉਹ ਗੱਲ ਨਹੀਂ ਸੀ। ਨਾਜਰ ਸਿੰਘ ਮਾਨਸ਼ਾਹੀਆ ਜੀ ਜਿਹੜੇ ਕਿ MLA ਨੇ ਆਮ ਆਦਮੀ ਪਾਰਟੀ ਤੋਂ, ਔਰ ਜਿਹੜੀ ਗੱਲ ਜਿਸ ਏਰੀਏ ਦਾ ਉਹ ਜ਼ਿਕਰ ਕਰ ਰਹੇ ਨੇ, ਅੱਜ ਬਹੁਤ ਕੁਛ ਜਿਹੜਾ ਜੀ ਉਹ ਬਦਲ ਗਿਆ, ਅੱਜ ਬਹੁਤ ਜਿਹੜੀਆਂ ਤਰੱਕੀਆਂ ਹੋ ਗਈਆਂ, ਪਰ ਜਿੰਨਾ ਸਮਿਆਂ ਦੇ ਉੱਤੇ ਇਹ ਲੋਕ ਪੜ੍ਹੇ ਨੇ ਮੇਰੇ ਤੋਂ ਥੋੜ੍ਹੇ ਵੱਡੇ ਨੇ ਜਿੰਨਾ ਕੁ ਉਹਨਾਂ ਨੇ ਦੱਸਿਆ, ਉਸ ਹਿਸਾਬ ਦੇ ਨਾਲ ਮੈਂ ਉਹਨਾਂ ਤੋਂ ਬਾਅਦ 'ਚ ਪੜ੍ਹਨ ਵਾਲਿਆਂ 'ਚੋਂ ਇੰਨਾ ਸੌਖਾ ਨਹੀਂ ਸੀ ਹੁੰਦਾ, ਅਸੀਂ ਤਕਰੀਬਨ ਸਾਰੇ ਤੱਪੜਾਂ ਵਾਲੇ ਸਕੂਲ ਵਾਲੇ ਹਾਂ। ਸੋ ਗੱਲਬਾਤ ਜਿਹੜੀ ਹੈ ਜੀ ਅਸੀਂ ਕਰਾਂਗੇ ਪੰਜਾਬ ਦੇ ਉੱਤੇ ਜੋ ਕੁਛ ਜਿਹੜਾ ਪਿਛਲੇ ਦਿਨਾਂ ਦੇ ਦੌਰਾਨ ਵਾਪਰਿਆ, ਨਾਜਰ ਸਿੰਘ ਮਾਨਸ਼ਾਹੀਆ ਜੀ ਉਹਦਾ ਇੱਕ ਪਾਰਟ ਜਿਹੜਾ ਜੀ ਉਹ ਰਹੇ ਨੇ, ਕੀ ਹੋ ਗਿਆ ਐਡਾ, ਲੋਕਾਂ ਦੀਆਂ ਐਕਸਪੈਕਟੇਸ਼ਨ ਜਿਹੜੀਆਂ ਸੀਗੀਆਂ ਉਹ ਧੜਮ ਦੇਣੀ ਡਿੱਗ ਪਈਆਂ ਜ਼ਮੀਨ ਦੇ ਉੱਤੇ ਆ ਕੇ ਕਿ ਆਹ ਕੀ ਜਿਹੜਾ ਜੀ ਉਹ ਹੋ ਗਿਆ ਉਹਦੇ ਬਾਰੇ ਦੇ ਵਿੱਚ। ਪਰ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬ੍ਰੇਕ। ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡਾ ਬ੍ਰੇਕ ਤੋਂ ਬਾਅਦ। ਔਰ ਅੱਜ ਫਾਇਰ ਲਾਈਨ ਦੇ ਵਿੱਚ ਨਾਜਰ ਸਿੰਘ ਮਾਨਸ਼ਾਹੀਆ ਜੀ ਮੌਜੂਦ ਨੇ, MLA ਨੇ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ, ਉਸ ਏਰੀਏ ਤੋਂ ਜਿਹਦੇ ਬਾਰੇ ਉਹਨਾਂ ਨੇ ਦੱਸਿਆ ਕਿ ਕਿਵੇਂ ਇੰਜੀਨੀਅਰ ਦੇ ਅਹੁਦੇ ਤੱਕ ਪਹੁੰਚੇ। ਤੁੱਕਾ ਨਹੀਂ ਲੱਗਿਆ ਬਲਕਿ ਇੱਕ ਚੰਗੀ ਨੌਕਰੀ, ਇੱਕ ਇੱਜ਼ਤਦਾਰ ਜਿਹੜੀ ਨੌਕਰੀ ਹੈ ਜੀ ਉਹ ਛੱਡ ਕੇ ਇਸ ਲਾਈਨ ਦੇ ਵਿੱਚ ਆ ਗਏ ਕਿ ਸ਼ਾਇਦ ਕੁਝ ਬਦਲਾਓ ਜਿਹੜਾ ਉਹ ਕਰਨਾ ਚਾਹੁੰਦੇ ਸੀਗੇ। ਮਾਨਸਾ ਜੀ ਜਿਹੜੀ ਜਿਹੜੇ ਤੁਹਾਡੇ ਵਰਗੇ ਲੋਕ ਆਏ ਉਹ ਵਾਕਈ ਇਹ ਸੋਚ ਕੇ ਆਏ ਕਿ ਚਲੋ ਜਿਹੜੀ ਇਹਦੇ ਵਿੱਚ ਬਦਲ ਕੇ ਦੇਖੀਏ, ਕੁਛ ਗਟਰ 'ਚ ਵੜ ਕੇ ਦੇਖੀਏ ਕਿ ਕੁਛ ਬਦਲਾਓ ਜਿਹੜਾ ਉਹ ਕੀਤਾ ਜਾ ਸਕਦਾ। ਫਿਰ ਇਹ ਸਾਰਾ ਕੁਛ ਉੱਥੇ ਕੀ ਆ ਕੇ ਫਿਰ ਕਿਉਂ ਅਟਕ ਗਿਆ, ਅਹੁਦਿਆਂ ਦੇ ਵਾਸਤੇ ਇਹਨੂੰ ਕਿਉਂ ਲਾ ਦਿੱਤਾ, ਇਹਨੂੰ ਕਿਉਂ ਲਾ ਦਿੱਤਾ, ਆਹ ਕਿਉਂ ਹੋਇਆ, ਉਹ ਕਿਉਂ ਹੋਇਆ? ਤੁਹਾਨੂੰ ਲੱਗਦਾ ਕਿ ਕਿਤੇ ਹੁਣ ਡਿਸਟਰਬ ਨਹੀਂ ਹੁੰਦੇ ਤੁਸੀਂ ਵੀ ਇੱਧਰ ਕਿੱਧਰ ਆਉਣ ਵੜੇ, ਇੱਥੇ ਤਾਂ ਸਾਰਾ ਕੁਛ ਉਸੇ ਤਰੀਕੇ ਨਾਲ ਚੱਲਣ ਲੱਗ ਗਿਆ ਰਵਾਇਤੀ ਪਾਰਟੀਆਂ ਵਾਲਾ? ਨਹੀਂ ਪੰਨੂ ਸਾਹਿਬ, ਮੈਂ ਆਪਦੇ ਕੰਮ ਤੋਂ ਸੈਟਿਸਫਾਈਡ ਹਾਂ ਕਿਉਂਕਿ ਤੁਹਾਡੀ ਆਪਣੀ ਜਿਹੜੀ ਵਰਕਿੰਗ ਹੁੰਦੀ ਹੈ ਪਰਸਨਲ ਉਹ ਤੁਹਾਨੂੰ ਸੈਟਿਸਫੈਕਸ਼ਨ ਦਿੰਦੀ ਹੈ। ਆਲੇ ਦੁਆਲੇ ਕੀ ਹੋ ਰਿਹਾ ਉਹਦੇ ਵਿੱਚ ਤੁਹਾਡੇ ਬੱਸ ਦੀ ਗੱਲ ਨਹੀਂ ਹੁੰਦੀ, ਤੁਸੀਂ ਬਹੁਤਾ ਉਹਦੇ ਵਿੱਚ ਤੁਹਾਡਾ ਨੈਗੇਟਿਵ ਯੋਗਦਾਨ ਜੇ ਹੋਵੇ ਫਿਰ ਤਾਂ ਤੁਹਾਨੂੰ ਸ਼ਰਮਿੰਦਗੀ ਹੁੰਦੀ ਹੈ, ਮਾਯੂਸੀ ਹੁੰਦੀ ਹੈ। ਪਰ ਜੇ ਤੁਹਾਡਾ ਜਿਹੜੀ ਕੰਟਰੀਬਿਊਸ਼ਨ ਹੈ, ਯੋਗਦਾਨ ਹੈ, ਉਹ ਪੋਜ਼ਿਟਿਵ ਹੋਵੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਤਸੱਲੀ ਹੁੰਦੀ ਹੈ ਵੀ ਐਟਲੀਸਟ ਇਹਨਾਂ ਹਾਲਾਤਾਂ ਲਈ ਮੈਂ ਪਰਸਨਲ ਤੌਰ 'ਤੇ ਜ਼ਿੰਮੇਵਾਰ ਨਹੀਂ। ਤਾਂ ਮੇਰੇ ਜਣੀ ਕਹਿ ਲਓ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਬਹੁਤ ਲੋਕ ਛੱਡ ਕੇ ਆਏ, ਦੇਖੋ ਪੰਜਾਬੀ ਫਿਰ ਵੀ ਦੂਜੇ ਆਪਾਂ ਜੇ ਹਿੰਦੁਸਤਾਨ ਦੇ ਹਿੱਸਿਆਂ ਨਾਲ ਜਾਂ ਦੂਜੇ ਸਟੇਟਾਂ ਨਾਲ ਕੰਪੇਅਰ ਕਰੀਏ ਤਾਂ ਇਮੋਸ਼ਨਲ ਫੈਕਟਰ ਪੰਜਾਬੀਆਂ ਸਭ ਤੋਂ ਉੱਪਰ ਹੈ। ਤਾਂ ਲੋਕਾਂ ਨੂੰ ਕਿਤੇ ਲੱਗਿਆ ਵੀ ਅਸੀਂ ਜਿਹੜੀ ਇਹ ਟ੍ਰੈਡੀਸ਼ਨਲ ਰਾਜਨੀਤਿਕ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ, ਇਹ ਪੰਜਾਬ ਲਈ ਕੋਈ ਬਹੁਤਾ ਕੁਛ ਨਹੀਂ ਕਰ ਰਹੀਆਂ ਜਦੋਂ ਕਿ ਇੱਥੇ ਚਾਂਸਸ ਜ਼ਿਆਦਾ ਸੀ। ਲੋਕ ਤਾਂ ਇਮੋਸ਼ਨਲ ਨੇ, ਕੋਈ ਡਾਊਟ ਹੀ ਨਹੀਂ। 14 ਦੇ ਵਿੱਚ ਉਹਨਾਂ ਨੇ ਜੇ ਚੁੱਕੇ ਸਾਰਾ ਬਦਲ ਦਿੱਤਾ ਕਿਸੇ ਆਰਗੇਨਾਈਜੇਸ਼ਨ ਤੋਂ ਚਾਹੇ ਲੱਗਦਾ ਲੋਕ ਇਮੋਸ਼ਨਲ ਹੈ। ਜਿਹੜਾ ਨੇਤਾ ਬਣਦਾ ਉਹਦੇ 'ਚ ਫਿਰ ਹਉਮੈ ਭਾਰੂ ਹੋ ਜਾਂਦੀ ਹੈ ਵੀ ਮੈਂ। ਹਾਂਜੀ ਇਹਦੇ ਵਿੱਚ ਨਾ ਜੀ ਸਾਡੇ ਦੋ ਕਿਸਮ ਦੇ ਲੋਕ ਆਏ। ਸਸੋਦੀਆ ਜੀ ਨਾਲ ਮੈਂ ਇੱਕ ਵਾਰੀ ਬੈਠ ਕੇ ਗੱਲ ਵੀ ਕੀਤੀ ਸੀ ਜਦੋਂ ਉਹ ਸਾਡੇ ਪ੍ਰਭਾਰੀ ਬਣੇ ਸੀ ਪੰਜਾਬ ਦੇ, ਜਲੰਧਰ ਆਏ ਸੀ, ਸਾਨੂੰ ਬੁਲਾਇਆ ਸੀ। ਮੈਂ ਮੇਰਾ ਆਪਣਾ ਇੱਕ ਅਨਾਲਿਸਿਸ ਜਿਹੜਾ ਹੈਗਾ ਇਸ ਐਂਗਲ ਤੋਂ ਇਹ ਹੈ ਵੀ ਸਾਡੇ ਉਹ ਆਏ ਇੱਕ ਤਾਂ ਜਿਹੜੇ ਇਮੋਸ਼ਨਲ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਾਣੀ ਮਤਲਬ ਕਿ ਉਹ ਇਹ ਕਲੇਮ ਵੀ ਕਰਦੇ ਹੈ ਵੀ ਮੈਂ ਸਭ ਤੋਂ ਪਹਿਲਾਂ ਜਾਣੀ ਪਾਰਟੀ ਦੀ ਮੈਂਬਰਸ਼ਿਪ ਲਈ ਹੈ, ਮੈਂ ਅੰਨਾ ਹਜ਼ਾਰੇ ਦੇ ਅੰਦੋਲਨ 'ਚ ਸੀ, ਮੈਂ ਦਿੱਲੀ ਜਾਂਦਾ ਰਿਹਾ, ਜਦੋਂ ਪਾਰਟੀ ਬਣਾਈ ਹੈ ਪਹਿਲੇ ਦਿਨ ਹੀ ਮੈਂ ਆਪਣੇ ਆਪ ਨੂੰ ਇਸ ਪਾਰਟੀ ਦਾ ਮੈਂਬਰ ਬਣਾ ਲਿਆ ਸੀ, ਉਹ ਬਹੁਤੇ ਨੇ। ਅਤੇ ਦੂਜੀ ਲਾਈਨ ਦੇ ਵਿੱਚ ਉਹ ਨੇ ਜਿਹੜੇ ਜਦੋਂ ਪਾਰਟੀ ਬਣ ਗਈ ਉਹਨਾਂ ਨੂੰ ਲੱਗਿਆ ਵੀ ਅਸੀਂ ਵੀ ਕੁਛ ਕੰਟਰੀਬਿਊਟ ਕਰ ਸਕਦੇ ਹਾਂ, ਜਿਹਨਾਂ ਨੂੰ ਆਪਣਾ ਕੋਈ ਪੋਟੈਂਸ਼ੀਅਲ ਦਿਸਦਾ ਹੁੰਦਾ ਹੈ ਉਹ ਫਿਰ ਪਾਰਟੀ 'ਚ ਆਏ ਸਾਡੇ ਵਰਗੇ ਲੋਕ, ਚਾਹੇ ਉਹ ਨੌਕਰੀਆਂ ਛੱਡ ਕੇ ਆਏ, ਚਾਹੇ ਕੋਈ ਰਿਟਾਇਰਮੈਂਟ ਤੋਂ ਬਾਅਦ ਆਇਆ, ਚਾਹੇ ਕਿਸੇ ਪ੍ਰੋਫੈਸ਼ਨ ਨੂੰ ਛੱਡ ਕੇ ਆਏ। ਅਤੇ ਇੱਕ ਉਹ ਲੋਕ ਨੇ ਜਿਹੜੇ ਜਨਵਰੀ 2016 ਮਾਘੀ ਮੇਲੇ ਤੋਂ ਬਾਅਦ ਇਹ ਸੋਚ ਕੇ ਆਏ ਵੀ ਜੀ ਹੁਣ ਤਾਂ ਸਰਕਾਰ ਬਣੀ ਜਾਣੀ ਹੈ ਤੇ ਆਪਾਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਐਂਟਰੀ ਲੈ ਲਈਏ। ਉਹ ਵੀ ਸੋਚਦੇ ਵੀ ਆਹ ਖੱਡ ਮੇਰੀ ਹੋ ਸਕਦੀ ਹੈ, ਹਾਂਜੀ ਹਾਂਜੀ ਤੇ ਆਹ ਬੱਸਾਂ ਮੇਰੀਆਂ ਹੋ ਸਕਦੀਆਂ ਤੇ ਇੱਧਰ ਠੇਕੇ ਮੇਰੇ ਹੋ ਸਕਦੇ ਆ, ਹਾਂਜੀ ਹਾਂਜੀ ਕੋਈ ਨਾ ਕੋਈ ਉਹ ਸੋਚ ਕੇ ਆਏ। ਤਾਂ ਮੇਨਲੀ
ਇਹ ਜੇ ਤਿਕੜਮਬਾਜ਼ ਹੁੰਦੇ ਨੇ ਲੋਕ, ਉਹਨਾਂ ਨੇ ਕਿ ਪਾਰਟੀ 'ਚ ਇੱਕ ਖਰਲ ਜਿਹਾ ਪੈਦਾ ਕੀਤਾ, ਚਾਹੇ ਉਹਨਾਂ ਨੇ ਟਿਕਟਾਂ ਵਾਸਤੇ ਭੱਜ ਨੱਠ ਕਰ ਲਈ, ਕਈ ਕਾਮਯਾਬ ਵੀ ਹੋ ਗਏ, ਅਤੇ ਉਹਨਾਂ ਦਾ ਜਿਹੜਾ ਨੇਚਰ ਹੈ ਉਹ ਉਸ ਤਰ੍ਹਾਂ ਜਿਹਦੀ ਹੀ ਰਹੀ ਪਾਰਟੀ ਦੇ ਵਿੱਚ। ਕਈ ਸਾਈਲੈਂਟ ਹੋ ਗਏ ਵੀ ਇੱਥੇ ਹੁਣ ਰੱਖਣ ਕੱਢਣ ਪਾਉਣ ਨੂੰ ਕੀ ਹੈ ਜੀ, ਚਲੋ ਛੱਡੋ ਸਰਕਾਰ ਤਾਂ ਬਣੀ ਨਹੀਂ। ਕਈ ਲੱਗੇ ਰਹੇ ਵੀ ਸ਼ਾਇਦ ਹੁਣ ਆ ਤਾਂ ਗਏ, ਆਪਾਂ ਪਾਸਾ ਬਦਲ ਨਹੀਂ ਸਕਦੇ। ਤਾਂ ਉਹ ਲੋਕਾਂ ਦਾ ਇੱਕ ਜਿਹੜਾ ਸੀਗਾ, ਉਹ ਲੋਕ ਜਿਹੜੇ ਇਮੋਸ਼ਨਲੀ ਆਏ ਸੀ, ਉਹ ਚਾਹੇ ਟਿਕਟਾਂ ਲੈਣੀਆਂ ਡਿਜ਼ਰਵ ਕਰਦੇ ਸੀ ਜਾਂ ਨਹੀਂ ਕਰਦੇ ਸੀ, ਬਟ ਐਟ ਦੀ ਸੇਮ ਟਾਈਮ ਉਹਨੂੰ ਕਿਤੇ ਫੀਲਿੰਗ ਹੁੰਦੀ ਹੈ ਵੀ ਅਸੀਂ ਸਭ ਤੋਂ ਪਹਿਲਾਂ ਆਏ ਸੀ, ਸਾਨੂੰ ਪੁੱਛਿਆ ਵੀ ਨਹੀਂ ਗਿਆ। ਅੱਛਾ, ਰੁਝਾਨ ਵੀ ਇਹ ਰਿਹਾ ਟਿਕਟਾਂ ਦੀ ਵੰਡ ਵੇਲੇ, ਜੇ ਕੋਈ ਪੁਰਾਣਾ ਵਰਕਰ ਚਾਹੇ ਆਪਦੇ ਲਈ ਟਿਕਟ ਲੈਣ ਨਹੀਂ ਸੀ ਜਾਂਦਾ ਪਰ ਕਿਸੇ ਦੀ ਵਕਾਲਤ ਕਰਨ ਜਾਂਦਾ ਸੀ, ਵੀ ਜੇ ਉਹ ਬੰਦਾ ਵਧੀਆ ਜੀ ਟਿਕਟ ਉਹਨੂੰ ਦਿਓ, ਤਾਂ ਉਹਨੂੰ ਹਮੇਸ਼ਾ ਇਹ ਕਿਹਾ ਜਾਂਦਾ ਸੀ ਜੇ ਤੁਸੀਂ ਟਿਕਟ ਲਈ ਆਏ ਹੋ ਤਾਂ ਦਰਵਾਜ਼ਾ ਖੁੱਲ੍ਹਾ, ਤੁਸੀਂ ਛੱਡ ਕੇ ਜਾ ਸਕਦੇ ਹੋ ਪਾਰਟੀ। ਪਰ ਅਫਸੋਸ ਨਾਲ ਕਹਿਣਾ ਪੈਂਦਾ ਵੀ ਕੁਛ ਉਹੋ ਜਿਹੇ ਬੰਦੇ ਵੀ ਲਿਆਂਦੇ ਜਿਨ੍ਹਾਂ ਦਾ ਕੋਈ ਰੈਪੂਟੇਸ਼ਨ ਆਪਦੀਆਂ ਪਾਰਟੀਆਂ 'ਚ ਕੋਈ ਬਾਹਲਾ ਵਧੀਆ ਨਹੀਂ ਸੀ, ਜਿੱਤਣ ਵਾਲੇ ਕੈਂਡੀਡੇਟ ਵੀ ਨਹੀਂ ਸੀ ਆਪਦੀਆਂ ਪਾਰਟੀਆਂ 'ਚ, ਹਾਰੇ ਕਈ ਵਾਰੀ, ਕਦੇ ਵੀ ਨਹੀਂ ਸੀ ਜਿੱਤੇ। ਤਾਂ ਉਹਨਾਂ ਨੂੰ ਟਿਕਟਾਂ ਦੇ ਕੇ ਲਿਆਂਦਾ, ਜਿਹਦੇ ਨਾਲ ਜਿਹੜੀ ਮਾਯੂਸੀ ਹੋਈ, ਹਰਟ ਵਰਨਿੰਗ ਹੋਈ ਸਾਡੇ ਵਲੰਟੀਅਰਸ ਦੇ ਵਿੱਚ। ਕਦੇ ਇਦਾਂ ਦਾ ਸਾਹਮਣਾ ਕਰਨਾ ਪਿਆ ਵੀ ਜੇ ਟਿਕਟ ਲੈਣ ਆਇਓ ਤਾਂ ਜਾਓ? ਨਹੀਂ, ਮੈਂ ਪਹਿਲਾਂ ਆਪਾਂ ਨੂੰ ਸਭ ਤੁਹਾਨੂੰ ਦੱਸਦਿਆਂ, ਮੇਰਾ ਆਪਣਾ ਜਿਹੜਾ ਤਜਰਬਾ ਸੀਗਾ ਇਹ ਸੀ, ਕਿਉਂਕਿ ਮੈਂ ਸ਼ੁਰੂ ਤੋਂ ਹੀ ਥੋੜ੍ਹਾ ਜਿਹਾ ਇੱਕ ਬੈਕਗਰਾਊਂਡ ਥੋੜ੍ਹੀ ਜਿਹੀ ਕਾਮਰੇਡ ਟਾਈਪ ਹੋਣ ਕਰਕੇ, ਕਿਉਂਕਿ ਸਾਡਾ ਪਰਿਵਾਰ ਥੋੜ੍ਹਾ ਜਿਹਾ ਇਸ ਪੱਖੋਂ, ਜਾਣੀ ਸਾਡੇ ਤੁਹਾਡਾ ਏਰੀਆ ਬਹੁਤਾ ਇਸ ਪਰਦਾਦਾ ਜੀ ਮੇਰੇ ਜਿਹੜੇ ਸੀਗੇ, ਉਹਨਾਂ ਨੇ ਜਿਹੜੀ ਪਰਜਾ ਮੰਡਲ ਲਹਿਰ ਦੀ ਜੋ ਨੀਂਹ ਰੱਖੀ ਗਈ ਸੀ ਸਾਡੇ ਪਰਦਾਦਾ ਜੀ ਨੇ, ਹਾਂਜੀ ਸਰਦਾਰ ਧਰਮ ਸਿੰਘ, ਉਹਨਾਂ ਨੇ ਆਪਣੇ ਸਾਡੇ ਦਰਵਾਜ਼ੇ 'ਚ ਰਖਾਈ ਸੀ ਪਰਜਾ ਮੰਡਲ ਲਹਿਰ, ਜਿੱਥੇ ਪਹਿਲੇ ਮਾਨਸਾ ਦੇ ਵਿੱਚ ਮੀਟਿੰਗ ਹੋਈ ਸੀ, ਅਤੇ ਉਹਦੇ ਪਿੱਛੇ ਬੈਕਗਰਾਊਂਡ ਇਸੇ ਕਰਕੇ ਹੈ ਵੀ ਪਰਜਾ ਮੰਡਲ ਲਹਿਰ ਦੇ ਜਿਹੜੇ ਬਾਨੀ ਸੀਗੇ ਸੇਵਾ ਸਿੰਘ ਠੀਕਰੀ ਵਾਲੇ, ਉਹਨਾਂ ਦਾ ਬੁੱਤ ਮਾਨਸਾ 'ਚ ਲੱਗਿਆ ਹੋਇਆ। ਇਹ ਮੇਰੇ ਦੋਸਤਾਂ ਨੇ ਸਰਦਾਰ ਦਰਸ਼ਨ ਸਿੰਘ ਜੋਗਾ ਹੋਰਾਂ ਨੇ, ਜਿਹਨੇ ਕਾਮਰੇਡ ਜਗੀਰ ਸਿੰਘ ਜੋਗਾ ਦੀ ਜੀਵਨੀ ਲਿਖੀ ਸੀ, ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੀ ਕਿਉਂਕਿ ਉਹਨੇ ਕਾਫੀ ਕਿਤਾਬਾਂ ਪੜ੍ਹੀਆਂ ਸੀ, ਉਸ ਕਰਕੇ ਕਿਤੇ ਮੇਰੇ ਵੀ ਉਸ ਤਰ੍ਹਾਂ ਦੇ ਜੀਨਸ ਸੀਗੇ। ਤਾਂ ਮੈਂ ਜਦੋਂ ਟਿਊਬਵੈਲ ਕਾਰਪੋਰੇਸ਼ਨ ਜੇਈ ਹੁੰਦਾ ਸੀ, ਹਾਲਾਂਕਿ ਉਹ ਡਿਪਲੋਮਾ ਇੰਜੀਨੀਅਰਸ ਐਸੋਸੀਏਸ਼ਨ ਹੁੰਦੀ ਸੀ ਜਿਹੜੇ ਜੇਈ ਵਗੈਰਾ ਓਵਰਸੀਅਰ ਸੀਗੇ ਸਾਰੇ, ਪਰ ਮੈਂ ਬੀਇੰਗ ਗ੍ਰੈਜੂਏਟ ਇੰਜੀਨੀਅਰ ਆਪਦੀ ਡਿਵੀਜ਼ਨ ਦੀ ਜਿਹੜੀ ਪ੍ਰਧਾਨਗੀ ਕਰਦਾ ਸੀ, ਮੈਨੂੰ ਉਹਨਾਂ ਨੇ ਪ੍ਰੈਜ਼ੀਡੈਂਟ ਬਣਾਇਆ ਸੀ। ਉਹ ਜਿਹੜੇ ਗੱਲ ਉੱਥੇ ਫੇਰ ਲਾਈਏ ਮਨ ਸਿੰਘ ਜੀ, ਜਿਹੜੇ ਦੂਜੀਆਂ ਸਿਆਸੀ ਪਾਰਟੀਆਂ ਤੋਂ ਆਏ, ਜਿਹੜੇ ਦੂਜੀਆਂ ਪਾਰਟੀਆਂ ਜੀ ਕਦੀ ਜਿੱਤੇ ਵੀ ਨਹੀਂ ਸੀ, ਹਾਂਜੀ ਹਾਂਜੀ ਹਾਂਜੀ, ਇਹ ਖਿਲਾਰਾ ਫਿਰ ਪਾਉਣ ਲਈ ਉਹ ਜ਼ਿੰਮੇਵਾਰ ਨੇ ਕਿਤੇ ਨਾ ਕਿਤੇ? ਇਹ ਹੈ, ਮਤਲਬ ਕੋਈ ਨਾ ਕੋਈ, ਦੇਖੋ ਸਾਨੂੰ ਲੋਕਾਂ ਨੇ ਉਹਨਾਂ ਲੋਕਾਂ ਨੂੰ ਜ਼ਿਆਦਾ ਪ੍ਰਵਾਨ ਕੀਤਾ, ਈਵਨ ਜਿੱਤੇ ਵੀ ਆ ਜਿਹੜੇ ਜੀ ਬਿਲਕੁਲ ਨਵੇਂ ਚਿਹਰੇ ਸੀਗੇ, ਲੋਕ ਚਾਹੁੰਦੇ ਸੀ ਸਾਡੇ ਵਰਗੇ ਹੋਣ, ਜਿੱਥੇ ਕੋਈ ਰਵਾਇਤੀ ਪਾਰਟੀਆਂ 'ਚੋਂ ਆ ਗਿਆ ਉੱਥੇ ਛੱਡ ਕੇ, ਕਿਤੇ ਮੇਰੇ ਹੱਥ 'ਚ ਇੱਕ ਦੋ ਸੁਖਪਾਲ ਸਿੰਘ ਖਹਿਰਾ ਜਾਂ ਅਮਨ ਅਰੋੜਾ ਜੀ, ਮੇਰੇ ਹੱਥ 'ਚ ਦੋ ਕੀ ਜਿੱਤੇ ਨੇ, ਹੋਰ ਸਾਰੇ ਤਕਰੀਬਨ ਹਾਰ ਗਏ, ਅਤੇ ਬਾਕੀ ਸਾਰੇ ਅਸੀਂ ਫਰੈਸ਼ ਚਿਹਰੇ ਸੀਗੇ। ਇੱਕ ਦੋ ਬੰਦੇ ਹੋਣਗੇ ਜਿਹਨਾਂ ਦੀ ਉਹ ਪੋਲੀਟੀਕਲ ਬੈਕਗਰਾਊਂਡ ਹੋਊ, ਜਿਹਨਾਂ ਦੇ ਕਿਸੇ ਫਾਦਰ ਨੇ ਇਲੈਕਸ਼ਨ ਲੜੀ ਜਾਂ ਕਿਸੇ ਬ੍ਰਦਰ ਨੇ ਇਲੈਕਸ਼ਨ ਲੜੀ ਜਾਂ ਆਪ ਇਲੈਕਸ਼ਨ ਲੜੀ ਨਹੀਂ ਕਾਮਯਾਬ ਹੋਏ, ਉਹ ਇੱਕ ਦੋ ਕੇਸ ਹੀ ਨੇ, ਬਾਕੀ ਸਾਰੇ ਤਕਰੀਬਨ। ਜਦੋਂ ਤੁਹਾਨੂੰ ਟਿਕਟ ਮਿਲੀ ਤੁਸੀਂ ਤਾਂ ਛੱਡ ਕੇ ਇਹ ਬਦਲਣ ਵਾਲੇ ਲੋਕਾਂ ਦੇ ਵਿੱਚੋਂ, ਇਹ ਇਹ ਕਹਿਣ ਦੇ ਵਿੱਚ ਕੋਈ ਦੋ ਰਾਵਾਂ ਹੀ ਨਹੀਂ, ਡਾਇਰੈਕਟਲੀ ਹੈਗਾ, ਤੁਸੀਂ ਉਹ ਲੋਕ ਸੀਗੇ ਜਿਨ੍ਹਾਂ ਨੇ ਸੋਚਿਆ ਕਿ ਚਲੋ ਬਦਲ ਕੇ ਦੇਖੀਏ ਭਲਾ ਬਦਲਦਾ। ਜਦੋਂ ਤੁਹਾਨੂੰ ਟਿਕਟ ਮਿਲ ਗਈ, ਤੁਸੀਂ ਉਦੋਂ ਇਹਨਾਂ ਚੀਜ਼ਾਂ ਦਾ ਵਿਰੋਧ ਕਿਉਂ ਨਾ ਕੀਤਾ ਵੀ ਇਹ ਤੁਸੀਂ ਕੀ ਗੰਦ ਪਿਲ ਜਿਹਾ ਲਈ ਜਾਂਦੇ ਹੋ ਚਾਹ? ਹਾਂ, ਮੈਂ ਇਸ ਬਾਰੇ ਮਤਲਬ ਇੰਕਸ਼ਾਫ ਕਰਦਾ ਤੁਹਾਡੇ ਕੋਲ, ਜੋ ਫਸਟ ਟਾਈਮ ਅਸੀਂ MLA ਬਣ ਕੇ 11 ਮਾਰਚ ਨੂੰ ਰਿਜ਼ਲਟ ਰਿਪਲੇਸ, ਹਾਂਜੀ ਪਹਿਲਾਂ ਤਾਂ ਨਹੀਂ ਕੀਤਾ ਜਦੋਂ ਟਿਕਟਾਂ ਦੇ, ਮੈਂ ਤੁਹਾਨੂੰ ਦੱਸਦਾ 14 ਮਾਰਚ ਨੂੰ ਸਾਨੂੰ ਦਿੱਲੀ ਬੁਲਾਇਆ ਗਿਆ ਸੀ ਵੀ ਲੀਡਰ ਆਫ ਓਪੋਜੀਸ਼ਨ ਆਪਾਂ ਚੁਣਨਾ ਹੈ। ਤਾਂ ਉੱਥੇ ਜਦੋਂ ਸਾਨੂੰ ਆ ਕੇ ਬੈਠੇ ਸੀ, ਅਸੀਂ 12-13 MLA ਹਜੇ ਆਏ ਸੀਗੇ, ਬਾਕੀਆਂ ਨੇ ਆਉਣਾ ਸੀ, ਤਾਂ ਸੰਜੇ ਸਿੰਘ ਜੀ ਆਏ, ਤਾਂ ਉਦੋਂ ਬਹੁਤਾ ਗ੍ਰੀਟਿੰਗ ਵਾਲਾ ਤਾਂ ਇਹੋ ਜਿਹਾ ਲੱਗ ਨਹੀਂ ਸੀ ਰਿਹਾ, ਕਿਉਂਕਿ 100 ਸੀਟਾਂ ਐਕਸਪੈਕਟ ਆਪਣੀ ਉਮੀਦ ਹੋਵੇ ਅਤੇ ਆਪਾਂ 20 'ਤੇ ਰਹਿ ਜਾਈਏ ਤਾਂ ਖੁਸ਼ੀ ਸਾਂਝੀ ਕਰਨ ਵਾਲੀ ਤੁਹਾਡੀ ਕੋਈ ਗੱਲ ਨਹੀਂ। ਫਿਰ ਵੀ ਉਹਨਾਂ ਨੇ ਫਾਰਮਲ ਸਾਨੂੰ ਕੰਗਰੈਚੁਲੇਟ ਕੀਤਾ ਵੀ ਤੁਸੀਂ ਜਿੱਤ ਕੇ ਆਏ ਹੋ, ਅਤੇ ਨਾਲ ਉਹਨਾਂ ਨੇ ਕਿਹਾ ਵੀ PAC ਦੇ ਵਿੱਚ ਅਸੀਂ ਫੈਸਲਾ ਕਰ ਲਿਆ ਲੀਡਰ ਆਫ ਓਪੋਜੀਸ਼ਨ ਕਿਹਨੂੰ ਬਣਾਉਣਾ, ਅਤੇ ਅਸੀਂ ਤੁਹਾਨੂੰ ਚਲੋ ਆਉਂਦੇ ਹਾਂ ਕੇਜਰੀਵਾਲ ਜੀ, ਅਤੇ ਆਪਾਂ ਤੁਹਾਡੇ ਨਾਲ ਦੱਸ ਦਿਆਂਗੇ ਅਤੇ ਤੁਸੀਂ ਅਕੋਰਡਿੰਗਲੀ ਆਪਦੀ ਕੰਸੈਂਟ ਸਾਰਿਆਂ ਨੇ ਦੇ ਦੇਣੀ। ਤਾਂ ਮੈਂ ਪਹਿਲਾ ਬੰਦਾ ਸੀ ਜਿਹਨੇ ਉਹਨਾਂ ਨੂੰ ਨਿਮਰਤਾ ਸਹਿਤ ਕਿਹਾ, ਮੈਂ ਸੰਜੇ ਸਿੰਘ ਜੀ ਅਸੀਂ ਹੁਣ ਸਿਰਫ 20 ਬੰਦੇ ਹਾਂ, ਕੋਈ ਬਹੁਤੇ ਤਾਂ ਹੈ ਨਹੀਂ, ਅਤੇ ਸਾਨੂੰ ਜੇ ਕੇਜਰੀਵਾਲ ਜੀ 1-2 ਮਿੰਟ ਸੁਣ ਲੈਣ ਇਕੱਲਿਆਂ ਨੂੰ, ਤਾਂ ਅਸੀਂ ਆਪਣਾ ਜਿਹੜਾ ਕਹਿ ਲਓ ਵੀ ਰਾਏ ਦੇਵਾਂਗੇ, ਤਾਂ ਉਹਦੇ ਮੁਤਾਬਕ ਤੁਸੀਂ ਬਣਾ ਲਓ, ਤਾਂ ਜਾਂ ਤੁਸੀਂ ਰਾਏ ਆਪਣੀ ਵੀ ਵਰਤ ਲਓ, ਪਰ ਇੱਕ ਮੈਸੇਜ ਬਾਹਰ ਇਹ ਜਾਣਾ ਚਾਹੀਦਾ ਵੀ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ MLAs ਦੀ ਗੱਲ ਹੋਲਡ ਸੁਣ ਕੇ ਆਪਾਂ ਇੱਥੋਂ ਹੀ ਦੁਬਾਰਾ ਜਿਹੜੀ ਉਹ ਸਟਾਰਟ ਕਰਾਂਗੇ, ਇੱਕ ਜਿਹੜੀ ਛੋਟੀ ਜਿਹੀ ਬ੍ਰੇਕ ਲੈ ਰਹੇ ਹਾਂ, ਔਰ ਉਸ ਤੋਂ ਬਾਅਦ ਇੱਥੋਂ ਗੱਲ ਜਿਹੜੀ ਜੀ ਉਹ ਦੁਬਾਰਾ ਸਟਾਰਟ ਕਰਾਂਗੇ ਕਿ ਕਿੱਥੋਂ ਸ਼ੁਰੂ ਹੋਈ ਜਿੱਥੇ ਅੱਜ ਤੱਕ ਪਹੁੰਚੀ। ਵਾਪਸ ਪਰਤ ਰਹੇ ਇਸ ਬ੍ਰੇਕ ਤੋਂ ਬਾਅਦ। ਨਾਜ਼ਰ ਸਿੰਘ ਮਾਨਸ਼ਾਹੀਆ ਜੀ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਮੌਜੂਦ ਨੇ।
ਮਾਨਸਾ ਤੋਂ ਉਹ ਐਮ ਐਲ ਏ ਨੇ ਜੋ ਕੁਛ ਪਿਛਲੇ ਦਿਨਾਂ ਦੇ ਦੌਰਾਨ ਜਿਹੜਾ ਜੀ ਉਹ ਚੱਲਿਆ ਉਹਦੇ ਬਾਰੇ ਦੇ ਵਿੱਚ ਮੈਂ ਕਾਈਂਡਲੀ ਮਾਨਸਾਈਆ ਜੀ ਜਿੱਥੇ ਤੁਸੀਂ ਗੱਲ ਛੱਡੀ ਸੀ ਉਹਨੂੰ ਕੰਪਲੀਟ ਕਰ ਲੈਣਾ ਸੰਜੇ ਸਿੰਘ ਹੋਰਾਂ ਵਾਲੀ ਤੁਸੀਂ ਇਹਨਾਂ ਕੋਈ ਵਿੱਚੋਂ ਕੱਟ ਦਿੱਤੀ ਉਹਨੂੰ ਸ਼ਾਰਟ ਦੇ ਵਿੱਚ ਕੰਪਲੀਟ ਕਰ ਉਹ ਇਹ ਸੀਗਾ ਜੀ ਤਾਂ ਫਿਰ ਉਹ ਸਾਡੇ ਕਹਿਣ 'ਤੇ ਸਾਨੂੰ ਮੀਟਿੰਗ ਦਿੱਤੀ ਗਈ ਕੇਜਰੀਵਾਲ ਜੀ ਪੁੱਛਿਆ ਫਿਰ ਇਕੱਲੇ ਇਕੱਲੇ ਹਾਂਜੀ ਤਾਂ ਉਸ ਵੇਲੇ ਅਸੀਂ ਚਾਹੁੰਦੇ ਸੀ ਵੀ ਕੇਜਰੀਵਾਲ ਜੀ ਇਕੱਲੇ ਹੋਣ ਪਰ ਜਦੋਂ ਮੈਂ ਅੰਦਰ ਗਿਆ ਤਾਂ ਸੰਜੇ ਸਿੰਘ ਜੀ ਵੀ ਨਾਲ ਮੌਜੂਦ ਸੀ ਚਲੋ ਇੰਨੀ ਵੇ ਖੈਰ ਉਹਨਾਂ ਦਾ ਆਪਦਾ ਕੋਈ ਸੈਟਅਪ ਹੋ ਸਕਦਾ ਤਾਂ ਮੈਂ ਇੱਕੋ ਗੱਲ ਕਹੀ ਸੀ ਮੈਂ ਜੀ ਆਪਾਂ ਦੇਖੋ ਸਰਕਾਰ ਬਣਦੇ ਬਣਾਉਂਦੇ ਬਣਾਉਂਦੇ ਆਪਾਂ ਫੇਲ ਹੋ ਗਏ ਹਾਂ ਕੁਦਰਤੀ ਹੈ ਕਿਤੇ ਨਾ ਕਿਤੇ ਆਪਾਂ ਤੋਂ ਕਮੀਆਂ ਰਹੀਆਂ ਨੇ ਕਮੀਆਂ ਰਹੀਆਂ ਨੇ ਤਾਂ ਸਾਨੂੰ ਉਹਨਾਂ ਦੀ ਅਨਾਲਿਸਿਸ ਕਰਨੀ ਚਾਹੀਦੀ ਹੈ ਘੋਖ ਪੜਤਾਲ ਕਰਨੀ ਚਾਹੀਦੀ ਹੈ ਅਤੇ ਬਜਾਏ ਇਸ ਚੀਜ਼ ਦੇ ਵੀ ਅਸੀਂ ਕਿਸੇ ਇੱਕ ਦੂਜੇ ਵੱਲ ਉਂਗਲ ਕਰੀਏ ਆਪਣਾ ਆਪਣਾ ਪੱਖ ਸਾਰੇ ਦੱਸੋ ਵੀ ਮੈਂ ਕਿੱਥੇ ਗਲਤ ਸੀ ਮਨਸਾਈਏ ਜਦੋਂ ਜਦੋਂ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਬਣਾਇਆ ਗਿਆ ਮੈਂ ਇਹਦੀ ਉਹਨੂੰ ਕੰਪਲੀਟ ਕਰਦਿਆਂ ਤਾਂ ਕਹਿਣ ਮੈਂ ਇਹ ਕਿਹਾ ਅਤੇ ਮੈਂ ਜੀ ਮੈਂ ਆਪਦੀ ਗਲਤੀ ਮੰਨ ਲੈਣਾ ਜਿਹੜੀ ਮੇਰੀ ਗਲਤੀ ਹੋਈ ਹੈ ਕਿ ਨਾਜ਼ਰ ਸਿੰਘ ਜੀ ਤੁਸੀਂ ਤਾਂ ਇੰਨੇ ਵੱਡੇ ਮਰਜ਼ ਨਾਲ ਜਿੱਤ ਕੇ ਆਏ ਹੋ ਤਾਂ ਤੁਹਾਡੀ ਕੀ ਗਲਤੀ ਹੋ ਸਕਦੀ ਮੈਂ ਇਹ ਮੇਰੀ ਗਲਤੀ ਹੈ ਜਿਹੜੀ ਤੁਸੀਂ ਕੁਐਸਚਨ ਕੀਤਾ ਸੀ ਨਾ ਜੀ ਤੁਸੀਂ ਪਹਿਲਾਂ ਉਦੋਂ ਕਿਉਂ ਨਹੀਂ ਬੋਲੇ ਮੈਂ ਜੀ ਮੈਂ ਇਹ ਮੇਰੀ ਗਲਤੀ ਹੈ ਵੀ ਜਦੋਂ ਕੋਈ ਗਲਤ ਫੈਸਲੇ ਹੋ ਰਹੇ ਸੀ ਅਸੀਂ ਬੋਲੇ ਨਹੀਂ ਉਹ ਚਾਹੇ ਪੰਜਾਬ ਦਾ ਹਿੱਤ ਦੇਖ ਕੇ ਨਹੀਂ ਬੋਲੇ ਵੀ ਸਰਕਾਰ ਆਵੇ ਦਿੱਲੀ ਦੀ ਤਰ੍ਹਾਂ ਅਸੀਂ ਵੀ ਇੱਥੇ ਕੋਈ ਪਰਫਾਰਮੈਂਸ ਦੇਈਏ ਵਧੀਆ ਲੋਕਾਂ ਨੂੰ ਕੋਈ ਰਾਹਤ ਮਿਲੇ ਸ਼ਾਇਦ ਮੇਰਾ ਉਹਦੇ ਵਿੱਚ ਇਹ ਕਹਿ ਲਓ ਵੀ ਪੰਜਾਬ ਦਾ ਇੰਟਰਸਟ ਸੀਗਾ ਜਾਂ ਇਹ ਵੀ ਇਹ ਨਾਲ ਵੀ ਸਾਡਾ ਕੋਈ ਉਦੋਂ ਐਡਾ ਵੱਡਾ ਵਜੂਦ ਨਹੀਂ ਸੀ ਹੈ ਨਾ ਕੋਈ ਕਦ ਬੁੱਤ ਨਹੀਂ ਸੀ ਵੀ ਸਾਡੀ ਗੱਲ ਸੁਣੀ ਜਾਂਦੀ ਅਤੇ ਮੈਂ ਇਸ ਕਰਕੇ ਇਸ ਚੀਜ਼ ਦੀ ਮਾਫ਼ੀ ਮੰਗਦਾ ਪਰ ਅੱਗੇ ਤੋਂ ਜੇ ਮੈਨੂੰ ਕੋਈ ਲੱਗੇਗਾ ਵੀ ਕੋਈ ਗਲਤ ਫੈਸਲਾ ਹੋ ਰਿਹਾ ਤਾਂ ਮੈਂ ਤੁਹਾਡੇ ਕੋਲ ਜ਼ਰੂਰ ਆ ਕੇ ਕਹਾਂਗਾ ਪਰ ਕਹੂੰਗਾ ਇਸ ਚਾਰਦੁਆਰੀ 'ਚ ਬਾਹਰ ਜਾ ਕੇ ਨੇ ਕਦੇ ਨਹੀਂ ਗਲਤੀ ਕਰੂੰਗਾ ਪਰ ਜਿਹੜੀ ਚਾਰਦੁਆਰੀ 'ਚ ਕਹੀ ਹੋਈ ਗੱਲ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਪਰ ਇਹਨੂੰ ਇਨਡਿਸਿਪਲਨ ਨਾ ਸਮਝਿਓ ਤੁਸੀਂ ਉਹ ਉਦੋਂ ਤਾਂ ਵਾਅਦਾ ਕਰਿਆ ਇਹ ਗੱਲ ਤੁਸੀਂ ਬਾਹਰ ਆ ਕੇ ਨਹੀਂ ਦੱਸੀ ਨਹੀਂ ਕਿਸੇ ਨਾਲ ਠੋਕ ਵਜਾ ਕੇ ਨਹੀਂ ਉਹ ਦੱਸਣੀ ਬਣਦੀ ਵੀ ਨਹੀਂ ਸੀ ਮਾਨਸਾ ਜੀ ਹੁਣ ਏਡੀ ਕੀ ਗੱਲ ਪੈ ਗਈ ਕਿ ਉਹ ਚਾਰਦੁਆਰੀਆਂ ਛੱਡੋ ਸਾਰਾ ਕੁਛ ਹੀ ਢਾ ਢੂ ਕੇ ਤੁਸੀਂ ਜਿਹੜਾ ਜੀ ਉਹ ਬਾਗੀ ਗਰੁੱਪ ਖੜਾ ਹੋ ਗਿਆ ਕਿ ਨਾ ਆਹ ਲਓ ਫੜੋ ਜੀ ਸਾਡਾ ਜਿਹੜਾ ਝੰਡਾ ਵੱਖਰਾ ਸਾਡਾ ਡੰਡਾ ਵੱਖਰਾ ਦੇਖੋ ਅਸਲ 'ਚ ਗੱਲ ਇੱਥੋਂ ਸ਼ੁਰੂ ਹੁੰਦੀ ਹੈ ਜਦੋਂ ਫੂਲਕਾ ਸਾਹਿਬ ਸਾਡੇ ਨਾਲ ਬਿਨਾਂ ਸਲਾਹ ਕੀਤੇ ਐਮ ਐਲ ਏ ਨਾਲ ਉਹਨਾਂ ਨੇ ਅਹੁਦਾ ਛੱਡਤਾ ਸੀ ਰਿਜ਼ਾਈਨ ਦਿੱਤਾ ਸੀ ਅਤੇ ਨਾ ਹੀ ਉਹਨਾਂ ਨੇ ਬਾਅਦ 'ਚ ਪੁੱਛਣ 'ਤੇ ਕੋਈ ਇਸ ਤਰ੍ਹਾਂ ਦੀ ਆਪਦੀ ਐਕਸਪਲੇਨੇਸ਼ਨ ਦਿੱਤੀ ਵੀ ਮੈਂ ਕਿਉਂ ਛੱਡਿਆ ਸਿਰਫ ਇੱਕੋ ਉਹਨਾਂ ਨੇ ਦੱਸਿਆ ਸੀ ਵੀ ਜਿਹੜੇ ਦਿੱਲੀ ਦੰਗਿਆਂ ਦੇ ਕੇਸ ਨੇ ਵੀ ਮੈਂ ਉਹ ਹੈਂਡਲ ਕਰਨੇ ਆ ਚਲੋ ਉਹਨਾਂ ਦੀ ਸੋਚ ਹੋ ਸਕਦੀ ਹੈ ਉਹਨਾਂ ਦੀ ਇੱਕ ਅਟੈਚਮੈਂਟ ਸੀ ਉਹਨਾਂ ਕੇਸਾਂ ਨਾਲ ਕਿਉਂਕਿ ਇੰਨੇ ਚਿਰ ਤੋਂ ਉਹ ਲੜ ਰਹੇ ਸੀ ਵੀ ਕਿਸੇ ਤਰੀਕੇ ਨਾਲ ਮੈਂ ਕੰਕਲੂਡ ਕਰਾਵਾਂ ਹੋ ਸਕਦਾ ਕਿਤੇ ਨਾ ਕਿਤੇ ਉਹਨੂੰ ਲੱਗਦਾ ਵੀ ਹੋਵੇ ਇੱਧਰ ਟਾਈਮ ਦੇਣ ਕਰਕੇ ਐਜ਼ ਐਲ ਓ ਪੀ ਉਹ ਉਹਨਾਂ ਟਾਈਮ ਨਾ ਦੇ ਸਕਦੇ ਹੋਣ ਤੁਸੀਂ ਜਿਵੇਂ ਹੋ ਗਿਆ ਜਿਵੇਂ ਬਾਰ ਬਾਰ ਦੋ ਤਿੰਨ ਵਾਰੀ ਗਿਆ ਹੋ ਸਕਦਾ ਇਹ ਵੀ ਹੈ ਕਿ ਉਹਨਾਂ ਦੇ ਉੱਤੇ ਪ੍ਰੈਸ਼ਰ ਸੀਗਾ ਕਿਤੇ ਉਹਨਾਂ ਨੇ ਨਹੀਂ ਜੀ ਉਹਨਾਂ ਨੇ ਨਾ ਕੋਈ ਇਹ ਗੱਲ ਸਾਂਝੀ ਨਹੀਂ ਕੀਤੀ ਜੀ ਤੋਂ ਅਸੀਂ ਮੇਕਆਊਟ ਕਰ ਸਕੀਏ ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੋਰ ਪ੍ਰੈਸ਼ਰ ਵੀ ਹੋ ਸਕਦਾ ਵੀ ਉਹਨਾਂ ਨੂੰ ਕੋਈ ਕਿਸੇ ਪਾਰਟੀਕੁਲਰ ਡਾਇਰੈਕਸ਼ਨ 'ਚ ਚੱਲਣ ਦੀ ਹਦਾਇਤ ਹੁੰਦੀ ਹੋਵੇ ਉਹ ਨਾ ਚੱਲ ਸਕਦੇ ਨਾਜਰ ਸਿੰਘ ਜੀ ਤੁਸੀਂ ਕੁਝ ਗੱਲਾਂ ਹੁਣ ਤਾਂ ਕਿਉਂਕਿ ਉਹ ਚਾਰਦੁਆਰੀ ਵਾਲੀ ਗੱਲ ਰਹੀ ਨਹੀਂ ਹੁਣ ਤਾਂ ਤੁਸੀਂ ਓਪਨ ਆ ਕੇ ਬਾਹਰ ਬੋਲਣ ਲੱਗ ਗਏ ਕੁਛ ਜਿਹੜੇ ਹੁਣ ਵੀ ਚਲੋ ਆਪਾਂ ਦੇਖੋ ਸੀਮਤ ਸੀਮਾ 'ਚ ਹੀ ਮੈਂ ਬੋਲਦਾ ਕਿ ਮੈਂ ਕੋਈ ਇਸ ਪੱਖੋਂ ਕਿਸੇ ਨੂੰ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਉਂਦਾ ਦੋਸ਼ੀ ਨਹੀਂ ਠਹਿਰਾਉਂਦਾ ਤਾਂ ਸੀਮਾ ਕੋਈ ਨਹੀਂ ਰਹੀ ਹੁਣ ਤਾਂ ਜਦੋਂ ਤੁਸੀਂ ਬਗਾਵਤ ਦਾ ਝੰਡਾ ਲੈ ਕੇ ਮਨਸਾਈਆ ਦੀ ਖੜੇ ਹੋ ਗਏ ਕਿ ਵੀ ਸਾਰਾ ਕੁਝ ਗਲਤ ਹੋ ਰਿਹਾ ਤੁਸੀਂ ਢਾਂਚਾ ਵੀ ਖਤਮ ਕਰ ਦਿੱਤਾ ਤੁਸੀਂ ਇਹ ਵੀ ਕਹਿਤਾ ਕਿ ਅਸੀਂ ਰੱਦ ਕਰਦੇ ਹਾਂ ਜਿਹੜਾ ਐਲਓਪੀ ਦਾ ਨੇਤਾ ਬਣਾਇਆ ਜਿੰਨੀਆਂ ਜੋ ਕੁਝ ਬਣਾਇਆ ਅਸੀਂ ਤਾਂ ਨਵੇਂ ਸਿਰੋਂ ਬਣਾਇਆ ਇਹ ਤਾਂ ਬਿਲਕੁਲ ਬਗਾਵਤ ਹੋ ਗਈ ਨਾ ਹੁਣ ਤਾਂ ਤੁਸੀਂ ਕੁਝ ਵੀ ਬੋਲ ਸਕਦੇ ਹੋ ਬਿਲਕੁਲ ਮੈਨੂੰ ਲੱਗਦਾ ਕਿ ਕੁਝ ਜਿਹੜੇ ਇਸ ਤਰ੍ਹਾਂ ਦੇ ਵੀ ਆਏ ਸੀਗੇ ਜਿਹੜੇ ਸਿਰਫ ਮੁੱਖ ਮੰਤਰੀ ਬਣਨ ਆਏ ਸੀ ਔਰ ਉਹ ਕਰਕੇ ਉਹ ਕਹਿੰਦੇ ਲੈ ਹੁਣ ਅਸੀਂ ਇੱਥੇ ਕੀ ਕੰਮ ਆ ਸਾਡਾ ਨਹੀਂ ਇਹ ਤਾਂ ਦੇਖੋ ਜੀ ਪੋਸੀਬਿਲਿਟੀ ਰੂਲ ਆਊਟ ਕੀਤੀ ਨਹੀਂ ਜਾ ਸਕਦੀ ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਕਹਿਤਾ ਵੀ ਜਿਹੜੇ ਮਾਘੀ ਮੇਲਾ 2016 ਤੋਂ ਬਾਅਦ ਸਾਡੀ ਪਾਰਟੀ 'ਚ ਆਏ ਚਾਹੇ ਉਹ ਕਿਸੇ ਤਰੀਕੇ ਨਾਲ ਕਿਸੇ ਨੂੰ ਪ੍ਰੈਸ਼ਰਾਈਜ਼ ਕਰਕੇ ਆਏ ਜਾਂ ਕੋਈ ਹੋਰ ਆਏ ਕਿਹੜੇ ਸੀ ਉਹ ਕਿਤੇ ਨਾ ਉਹ ਸਾਹਮਣੇ ਨੇ ਸਾਰੇ ਜੀ ਸਭ ਨੂੰ ਪਾਰਟੀ ਦੇ ਵਿੱਚ ਵੀ ਪਤਾ ਹੈ ਬਾਹਰ ਦੇ ਲੋਕਾਂ ਨੂੰ ਵੀ ਪਤਾ ਹੈ ਕਦਾ ਦੱਸ ਦਿਓ ਨਹੀਂ ਕਿਸੇ ਦੇ ਨਾਂ ਲੈਣ ਨਾਲ ਕੀ ਹੁੰਦਾ ਨਾ ਜੀ ਹੋ ਸਕਦਾ ਉਸ ਵੇਲੇ ਜਿਹੜੇ ਉਹਦੇ ਵਿੱਚ ਵੀ ਦੋ ਕਿਸਮ ਦੇ ਬੰਦੇ ਸੀਗੇ ਇੱਕ ਉਹ ਸੀਗੇ ਜਿਹੜੇ ਦੂਜੀਆਂ ਪਾਰਟੀਆਂ ਚੋਂ ਪੋਲੀਟੀਕਲ ਪਾਰਟੀਆਂ ਛੱਡ ਕੇ ਆਏ ਠੀਕ ਹੈ ਉਹਨਾਂ ਦਾ ਵਾੜੇ ਸੀ ਹਾਂ ਜਾਂ ਪਾਰਟੀਆਂ ਨੇ ਵਾੜੇ ਉਹਨਾਂ ਦਾ 100% ਹੀ ਆਪਾਂ ਕਹਿ ਸਕਦੇ ਹਾਂ ਵੈਸਟਡ ਇੰਟਰਸਟ ਸੀ ਕੁਛ ਇਹੋ ਜਿਹੇ ਲੋਕ ਵੀ ਆਏ ਜਿਨ੍ਹਾਂ ਦਾ ਜਾਣੀ ਮਤਲਬ ਇਹ ਸੀਗਾ ਵੀ ਪਾਰਟੀ ਨਾਲ ਲਗਾਓ ਸੀ ਪਰ ਕਿਸੇ ਪੋਲੀਟਿਕਸ 'ਚ ਨਹੀਂ ਸੀ ਉਹਨਾਂ ਦਾ ਕੋਈ ਇਹ ਸੀ ਵੀ ਕਿਸੇ ਦੀ ਜੌਬ ਰਿਟਾਇਰ ਹੋਣ 'ਚ ਜਾਣੀ ਮਹੀਨਾ ਰਹਿੰਦਾ ਸੀ 2 ਮਹੀਨੇ ਰਹਿੰਦੇ ਸੀ ਉਹ ਚਾਹੁੰਦੇ ਸੀ ਤੁਸੀਂ ਕੁਝ ਪੁਲਿਸ ਵਾਲਿਆਂ ਵੱਲ ਇਸ਼ਾਰਾ ਕਰ ਰਹੇ ਹੋ ਸ਼ਾਇਦ ਨਹੀਂ ਪੁਲਿਸ ਵਾਲਿਆਂ ਵੱਲ ਨਹੀਂ ਮੈਂ ਇਸ ਤਰ੍ਹਾਂ ਦਾ ਇਸ਼ਾਰਾ ਮੇਰੇ ਚਲੋ ਬੜੇ ਅੱਛੇ ਮਿੱਤਰ ਨੇ ਕਹਿ ਲਓ ਮੇਰੇ ਭਰਾਵਾਂ ਵਾਂਗੂ ਨੇ ਆਪਣੇ
ਪ੍ਰਿੰਸੀਪਲ ਬੁੱਧ ਰਾਮ ਜੀ ਉਹ 1/4/2016 ਨੂੰ ਜੁਆਇਨ ਕੀਤੇ ਸੀ ਅਤੇ ਕਿਉਂਕਿ ਉਹਨਾਂ ਦੀ 31 ਮਾਰਚ ਨੂੰ ਰਿਟਾਇਰ ਹੋਣਾ ਸੀ ਬਟ ਐਟ ਦੀ ਸੇਮ ਟਾਈਮ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪਾਰਟੀ ਨਾਲ ਇਨ ਟੱਚ ਸੀ ਤਾਂ ਉਹ ਜਿਹੇ ਲੋਕ ਵੀ ਆਏ ਸੀ ਜਿਹਨਾਂ ਦਾ ਜਾਣੀ ਉਹ ਦਾਮਨ ਪਾਕ ਸਾਹਿਬ ਸੀ ਅੱਛਾ ਰੈਪੂਟੇਸ਼ਨ ਸੀ ਉਹਨਾਂ ਦੀ ਬੜੀ ਰਿਸਪੈਕਟ ਉਹਨਾਂ ਦਾ ਉਸ ਪੱਖੋਂ ਜਾਣੀ ਮਤਲਬ ਕਿ ਮੈਂ ਉਹਨਾਂ ਦੀ ਰਿਸਪੈਕਟ ਦਿਲੋਂ ਉਸ ਤਰ੍ਹਾਂ ਦੇ ਸਾਰੇ ਜਿੰਨੇ ਸਾਡੇ MLAs ਨੇ ਮੈਂ ਉਹਨਾਂ ਦੀ ਕਰਦਾ ਵੀ ਉਹ ਕਿਸੇ ਲੜਾਈ ਲੜਨ ਵਾਸਤੇ ਪੰਜਾਬ ਦੀ ਸੇਵਾ ਵਾਸਤੇ ਆਏ ਸੀ ਨਾ ਕਿ ਵੈਸਟਰਨ ਇੰਟਰਸਟ ਨਾਲ ਚਾਹੇ ਇਹ ਕਹਿ ਲਓ ਵੀ ਸਾਡਾ ਜਿਹੜੇ RD ਪਾਰਟੀ ਸੀਗੇ ਉਹੋ ਜਿਹੇ ਲੋਕਾਂ 'ਤੇ ਨਿਗਾਹ ਸੀ ਅੱਖ ਰੱਖੀ ਹੋਈ ਸੀ ਵੀ ਇਹੋ ਜਿਹੇ ਲੋਕ ਪਾਰਟੀ 'ਚ ਆ ਜਾਣ ਤਾਂ ਪਾਰਟੀ ਵਧੀਆ ਚੱਲੂਗੀ ਉਹਨਾਂ ਕਰਕੇ ਪ੍ਰੋਬਲਮ ਐਡੀ ਨਹੀਂ ਆਈ ਪਰ ਜਿਹੜੇ ਵੈਸਟਰਨ ਇੰਟਰਸਟ ਨਾਲ ਦੂਜੀਆਂ ਪਾਰਟੀਆਂ ਛੱਡ ਕੇ ਆਏ ਉਹ ਆਪਦਾ ਕੋਈ ਨਾ ਕੋਈ ਏਜੰਡਾ ਪਰਸਨਲ ਲੈ ਕੇ ਆਏ ਸੀ ਜਿਹਦੇ ਕਰਕੇ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਬਖੇੜੇ ਪਏ ਮਾਨ ਸ਼ਾਹ ਜੀ ਜਦੋਂ ਇੱਕ ਜਿੰਦਾ ਕੁੰਡਾ ਇੱਕ ਤਾਂ ਤੁਸੀਂ ਉਹ ਦੱਸ ਰਹੇ ਹੋ ਕਿ ਸਾਨੂੰ ਅੰਦਰ ਬਿਠਾਇਆ ਅਤੇ ਇਹ ਕਹਿਤਾ ਜੀ LOP ਦਾ ਨੇਤਾ ਡਿਸਾਈਡ ਹੋ ਚੁੱਕਿਆ ਹੈ ਅਤੇ ਤੁਸੀਂ ਉਹ ਸਹੀ ਪਾ ਦਿਓ ਫਿਰ ਇਹਨਾਂ ਲੋਕਾਂ ਨੂੰ ਅੰਦਰ ਲੈਣ ਵਾਲੇ ਜਿਹੜੇ ਉਹ ਕੌਣ ਲੋਕ ਸੀਗੇ ਪਾਰਟੀ ਦੇ ਹਾਈਕਮਾਂਡ ਹੋਰ ਕੋਈ ਇਹ ਤਾਂ ਹੈ ਨਹੀਂ ਸੀ ਵੀ ਮੈਂ ਲੈ ਸਕਦਾ ਸੀ ਜਾਂ ਕੋਈ ਪ੍ਰਿੰਸੀਪਲ ਬੁੱਧ ਰਾਮ ਲੈ ਸਕਦੇ ਸੀ ਜਾਂ ਖਹਿਰਾ ਸਾਹਿਬ ਲੈ ਸਕਦੇ ਖਹਿਰਾ ਸਾਹਿਬ ਤਾਂ ਮਾਘੀ ਮੇਲੇ ਤੋਂ ਖੈਰ ਪਹਿਲਾਂ ਦੇ ਆਏ ਹੋਏ ਸੀ ਸਭ ਨੂੰ ਪਤਾ ਉਹ ਜਦੋਂ ਪਾਰਟੀ ਬਣੀ ਸੀ ਉਦੋਂ ਤੋਂ ਹੀ ਜਿਹੜੀ ਮਤਲਬ ਕਿ ਪਾਰਟੀ ਦੇ ਵਿੱਚ ਆਉਣ ਦੀ ਉਹਨਾਂ ਨੇ ਨੋ ਉਹ ਮਾਘੀ ਮੇਲਾ 2016 ਦੀ ਸਟੇਜ 'ਤੇ ਪ੍ਰੈਜੈਂਟ ਸੀਗੇ ਉਹ 2015 ਦੇ ਵਿੱਚ ਹੀ ਆਏ ਨੇ ਐਂਡ 'ਚ ਉਹ ਪਹਿਲਾਂ ਤੋਂ ਹੀ ਉਹਨਾਂ ਦੀ ਬਲਕਿ ਮੈਂ ਪਾਰਟੀ ਜੁਆਇਨ ਕੀਤੀ ਹੈ ਕਰਵਾਈ ਹੈ ਮੈਨੂੰ ਜੁਲਾਈ 2015 'ਚ ਉਦੋਂ ਪਹਿਲਾਂ ਹੀ ਉਹਨਾਂ ਦਾ ਚੱਲ ਰਿਹਾ ਸੀਗਾ ਜਦੋਂ ਖਹਿਰਾ ਸਾਹਿਬ ਆਏ ਆ ਕਿਉਂਕਿ ਤੁਸੀਂ ਵੀ ਉਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਸਟਾਰਟਿੰਗ ਦੇ ਵਿੱਚ ਰਹੇ ਉਦੋਂ ਵੀ ਇਹ ਗੱਲ ਜਿਹੜੀ ਚੱਲੀ ਸੀਗੀ ਕਿ ਜਿਹੜੇ ਦੂਜੀਆਂ ਪਾਰਟੀਆਂ 'ਚ ਆਉਣ ਵਾਲੇ ਲੋਕ ਆ ਉਹਨਾਂ ਨੂੰ ਤੁਸੀਂ ਨਾ ਲਓ ਵਲੰਟੀਅਰ ਉਦੋਂ ਤੁਹਾਨੂੰ ਯਾਦ ਹੋਣਾ ਬਿਲਕੁਲ ਦੋ ਧੜਿਆਂ 'ਚ ਵੰਡੇ ਗਏ ਸੀ ਬੜਾ ਕੁਝ ਜਿਹੜਾ ਜੀ ਉਹ ਸੋਸ਼ਲ ਮੀਡੀਆ ਤੇ ਜਿਹੜੀ ਕਾਫੀ ਬਾਬਲਾ ਖੜਾ ਹੋਇਆ ਸੀਗਾ ਅਤੇ ਲੈਣੇ ਵੀ ਨਹੀਂ ਚਾਹੀਦੇ ਸੀ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਨੇ ਐਜ਼ LOP ਐਜ਼ MLA ਬਹੁਤ ਵਧੀਆ ਪਰਫਾਰਮ ਕੀਤਾ ਪਾਰਟੀ 'ਚ ਪਰ ਪਾਰਟੀ ਦੀ ਆਈਡੀਆਲੋਜੀ ਮੁਤਾਬਕ ਲੋਕ ਚਾਹੁੰਦੇ ਸੀ ਫਰੈਸ਼ ਲੋਕਾਂ ਦੇ ਵਿੱਚੋਂ ਉੱਠ ਕੇ ਆਉਣ ਜਿਹੜੇ ਰਾਜ ਭਾਗ ਸੰਭਾਲਣ ਤੁਸੀਂ ਹੁਣ ਉੱਥੇ ਉਸ ਜਗ੍ਹਾ 'ਤੇ ਆ ਗਏ ਮਾਨ ਸ਼ਾਹ ਜੀ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਜਿਹੜੀ ਆਈਡੀਓਲੋਜੀ ਸੀ ਉਹ ਇੱਕ ਦਿਨ 'ਚ ਤਾਂ ਵਿਗੜੀ ਨਹੀਂ ਬਿਲਕੁਲ ਇਹ ਹੌਲੀ ਹੌਲੀ ਵਿਗੜਦੀ ਗਈ ਇੱਥੋਂ ਤੱਕ ਆ ਗਈ ਵੀ ਜਦੋਂ ਟਿਕਟਾਂ ਦੀ ਵੰਡ ਹੋ ਰਹੀ ਸੀ ਕੁਛ ਚਿਹਰੇ ਇਹੋ ਜਿਹੇ ਲਿਆਂਦੇ ਗਏ ਜਿਹੜੇ ਦੂਜੀਆਂ ਪਾਰਟੀਆਂ 'ਚ ਆਪਣੇ ਆਪ 'ਚ ਫਲੋਪ ਸੀ ਜਿਹੜੇ ਬਹੁਤੇ ਉਹਨਾਂ 'ਚੋਂ ਉਹਨੂੰ ਟਿਕਟਾਂ ਦੇ ਕੇ ਪਾਰਟੀ 'ਚ ਲਿਆਂਦਾ ਉਹਦੇ ਨਾਲ ਕੁਦਰਤੀ ਤੌਰ 'ਤੇ ਸੀ ਸਾਡੇ ਵਲੰਟੀਅਰਸ ਦੇ ਵਿੱਚ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਸੀ ਧੁੱਪਾਂ ਛਾਵਾਂ ਦੇ ਵਿੱਚ ਪਾਰਟੀ ਲਈ ਡੋਰ ਟੂ ਡੋਰ ਗਏ ਸਰਦੀਆਂ 'ਚ ਧੁੰਦਾਂ 'ਚ ਗਰਮੀਆਂ ਦੇ ਵਿੱਚ ਰੈਲੀਆਂ ਬਿਲਕੁਲ ਆਉਂਦੇ ਜੀ ਮਤਲਬ ਕਿ ਮੈਨੂੰ ਆਈ ਹੈਵ ਨੋ ਹੈਜੀਟੇਸ਼ਨ ਟੂ ਸੇ ਆਪਾਂ ਨੂੰ ਕੋਈ ਸੰਕੋਚ ਨਹੀਂ ਹੈ ਵੀ ਉਹਨਾਂ ਦਾ ਜਾਣੀ ਮਤਲਬ ਕਿ ਜਿਹੜਾ ਹੈ ਆਪਦੀਆਂ ਪਾਰਟੀਆਂ ਦੇ ਵਿੱਚ ਵੀ ਕੋਈ ਐਡਾ ਵੱਡਾ ਕਦਬੁੱਤ ਨਹੀਂ ਸੀ ਜਿਹਨਾਂ ਨੂੰ ਅਸੀਂ ਟਿਕਟਾਂ ਦੇ ਕੇ ਪਾਰਟੀ 'ਚ ਵੜਿਆ ਇਹ ਚੀਜ਼ਾਂ ਉਦੋਂ ਪਾਰਟੀ ਨੂੰ ਸੋਚਣੀਆਂ ਚਾਹੀਦੀਆਂ ਸੀ ਜਿਹਦੇ ਵਿੱਚ ਕਿਤੇ ਨਾ ਕਿਤੇ ਅੰਦਰ ਖਾਤੇ ਵਲੰਟੀਅਰ ਦੇ ਵਿੱਚ ਨਿਰਾਸ਼ਾ ਪੈਦਾ ਹੋਈ ਅਤੇ ਉਹ ਉਸ ਉਤਸ਼ਾਹ ਨਾਲ ਇਲੈਕਸ਼ਨਾਂ ਦੇ ਵਿੱਚ ਕੰਮ ਨਹੀਂ ਕਰ ਸਕੇ ਜਿੰਨਾ ਉਤਸ਼ਾਹ ਉਹਨਾਂ 'ਚ ਚਾਹੀਦਾ ਸੀ ਉਹ ਵਲੰਟੀਅਰ ਅੱਜ ਵੀ ਨਹੀਂ ਕਿਤੇ ਰੜਕਦੇ ਉਹ ਕਿੱਥੇ ਗਏ ਉਹ ਵਲੰਟੀਅਰ ਆਹੀ ਸੀ ਜਿਹੜੇ ਬਠਿੰਡੇ ਬੈਠੇ ਸੀ ਸਾਰੇ ਇਕੱਠੇ ਹੋਏ ਜਿਨ੍ਹਾਂ ਨੂੰ ਇਹ ਲੱਗਿਆ ਵੀ ਸ਼ਾਇਦ ਕੋਈ ਮਾਨ ਸ਼ਾਹ ਜੀ ਕਿ ਉੱਥੇ ਤਾਂ ਬਾਕੀ ਪਾਰਟੀਆਂ ਦੇ ਵੀ ਕਾਫੀ ਕੰਟਰੀਬਿਊਸ਼ਨ ਰਹੀ ਖਾਸ ਤੌਰ ਦੇ ਉੱਤੇ ਜਿਹੜੀ ਲੋਕ ਇਨਸਾਫ ਪਾਰਟੀ ਹੈ ਉਹਨਾਂ ਦੀ ਵੀ ਕੰਟਰੀਬਿਊਸ਼ਨ ਰਹੀ ਦੂਜੀਆਂ ਪਾਰਟੀਆਂ ਦੇ ਵੀ ਆਏ ਅਜੇ ਵੀ ਉਹ ਵਲੰਟੀਅਰ ਜਿਵੇਂ ਇਹਨੂੰ ਕਿਹਾ ਗਿਆ ਕਿ ਇਹ ਵਲੰਟੀਅਰ ਦਾ ਜਿਹੜਾ ਇਕੱਠ ਹੈ ਉੱਥੇ ਕਿਹੜੇ ਕਿਹੜੇ ਵਲੰਟੀਅਰ ਸੀ ਜਿਹੜੇ ਸਟੇਜ ਤੋਂ ਬੋਲੇ ਜੀ ਸਟੇਜ ਤੋਂ ਪੁਰਾਣੇ ਦੀ ਗੱਲ ਦੇਖੋ ਕਿਉਂਕਿ ਰਸ਼ ਇਹਨਾਂ ਸੀ 7 MLAs ਨੇ ਐਡਰੈਸ ਕਰਨਾ ਸੀ ਇੱਕ ਰੈਲੀ ਸੀ ਨਾ ਫਿਰ ਸਿਆਸੀ ਰੈਲੀ ਸੀ ਹਾਂ ਸਿਆਸੀ ਟਾਈਪ ਜਾਂ ਐ ਕਹੋ ਵੀ ਉਹਨਾਂ ਦੇ ਸੈਂਟੀਮੈਂਟ ਸੀ ਜਿਹੜੇ ਕੁਝ ਵਲੰਟੀਅਰਸ ਨੇ ਉੱਥੇ ਸਾਡੇ ਜਣੀ ਬੋਲਣ ਤੋਂ ਪਹਿਲਾਂ ਜਿਸ ਤਰ੍ਹਾਂ 5-6 ਬੁਲਾਰੇ ਬੋਲੇ ਉਹ ਵਲੰਟੀਅਰਸ ਦੇ ਵਿੱਚੋਂ ਸੀਗੇ ਉਹਨਾਂ ਕੋਲੇ ਕਿ ਅਹੁਦਾ ਜਾਂ ਕਹਿ ਲਓ ਵੀ ਜੇ ਸੀਗਾ ਤਾਂ ਪਾਸਟ ਦੇ ਵਿੱਚ ਸੀਗਾ ਜਾਂ ਕਈਆਂ ਨੂੰ ਹੁਣ ਫਰੈਸ਼ ਕੋਈ ਹੋਏਗਾ ਉਹ ਆਏ ਤਾਂ ਉਹ ਬੋਲੇ ਨੇ ਉੱਥੇ ਉਹਨਾਂ ਦੇ ਸੈਂਟੀਮੈਂਟਸ ਜਣੀ ਉਹਨਾਂ ਨੂੰ ਲੱਗਿਆ ਲੋਕਾਂ ਨੂੰ ਵੀ ਜਿਹੜੀ ਗੱਲ ਹੋ ਰਹੀ ਹੈ ਅੱਜ ਉਹੀ ਹੋ ਰਹੀ ਹੈ ਜੋ ਅਸੀਂ ਪਿਛਲੇ ਉਦੋਂ ਤੋਂ ਜੋ ਟਿਕਟਾਂ ਦੀ ਵੰਡ ਹੋ ਰਹੀ ਸੀ ਜਾਂ ਲੋਕ ਬਾਹਰੋਂ ਲਏ ਜਾ ਰਹੇ ਸੀ ਤਾਂ ਉਹੀ ਜਿਹੜੀ ਗੱਲ ਅੱਜ ਇਹ ਲੀਡਰ ਕਹਿ ਰਹੇ ਨੇ ਇਸ ਕਰਕੇ ਉਹਨਾਂ 'ਚ ਉਤਸ਼ਾਹ ਸੀ ਤੁਸੀਂ ਆਫੀਸਰ ਰਹੇ ਹੋ ਬਹੁਤ ਇੱਕ ਹਾਈ ਰੈਂਕ ਦੇ ਉੱਤੇ ਜਿੱਥੇ ਤੁਸੀਂ ਵੀ ਮੰਨਦੇ ਹੋ ਕਿਉਂਕਿ ਜੇ ਤੁਸੀਂ ਬਾਗੀ ਲੋਕਾਂ ਦੇ ਵਿੱਚੋਂ ਆਉਂਦੇ ਹੋ ਮੈਨੂੰ ਇਹ ਲਫ਼ਜ਼ ਸਹੀ ਵਰਤਣਾ ਚਾਹੀਦਾ ਜਿਹੜੇ ਬਗਾਵਤ ਕਰਨ ਵੀ ਨਹੀਂ ਮੈਂ ਇਸ ਚੀਜ਼ ਦੇ ਜਿਹੜਾ ਉਹ ਵਿਰੋਧ ਦੇ ਵਿੱਚ ਹੈ ਇੱਕ ਜਿਹੜੀ ਨਾ ਪ੍ਰਥਾ ਚੱਲਦੀ ਰਹੀ ਜਿਹਨੇ ਨੁਕਸਾਨ ਬਹੁਤ ਕੀਤਾ ਲਓ ਜੀ ਮੈਂ ਮਤਾ ਪੜ੍ਹ ਤਾਂ ਛੱਡੋ ਜਕਾਰਾ ਠੀਕ ਹੈ ਜੀ ਉਹ ਪੜ੍ਹਦਾ ਇਹ ਜਿਹੜੇ ਮਤੇ ਪੜ੍ਹੇ ਗਏ ਆ ਉੱਥੇ ਉਹ ਲੋਕਾਂ ਤੋਂ ਉਹਨਾਂ ਦੀ ਪ੍ਰਵਾਨਗੀ ਕੀ ਸਿਰਫ ਜਿਹੜਾ ਸੀ ਉਹ ਜਿੰਦਾਬਾਦ ਕਹਿ ਕੇ ਲਾ ਲਈਏ ਜਾਂ ਲੋਕਾਂ ਤੋਂ ਪੁੱਛਿਆ ਗਿਆ ਕਿ ਮਤੇ ਉਹਨਾਂ ਨੂੰ ਪੜ੍ਹ ਕੇ ਸੁਣਾਇਆ ਗਿਆ ਉੱਥੇ ਪੜ੍ਹ ਕੇ ਸੁਣਾਇਆ ਗਿਆ ਸਹਿਮਤ ਹੋ ਤਾਂ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਲੋਕਾਂ ਨੇ ਦੋਨੇ ਦੋਨੇ ਹੱਥ ਖੜੇ ਉਹ ਤਾਂ ਜਿਹੜੇ ਉੱਥੇ ਗਏ ਸੀ ਉਹਨਾਂ ਨੇ ਪ੍ਰਵਾਨਗੀ ਦੇ ਹੀ ਦੇਣੀ ਸੀ ਮੈਨੂੰ ਤਾਂ ਸਵਾਲ ਇਹ ਸੀਗਾ ਕਿ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਕੁਝ ਨਵਾਂ ਜਿਹੜਾ ਜੀ ਇਹਦੇ ਵਿੱਚ ਹੋਣਾ ਨਵਾਂ ਜਿਹੜਾ ਹੋਊਗਾ ਉਹਦੇ ਵਿੱਚ ਇਦਾਂ ਕਿਉਂ ਨਹੀਂ ਕੀਤਾ ਗਿਆ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਾਰੇ ਰਾਹ ਜਿਹੜੇ ਸੀਗੇ ਤੁਹਾਡੇ MLAs ਦੇ ਉਹ ਵਾਪਸ ਪਰਤਣ ਵਾਲੇ ਤੁਸੀਂ ਉਹ ਬੰਦ ਕਰ ਲਏ ਹਾਂ ਕਿਤੇ ਨਾ ਕਿਤੇ ਕੋਈ ਗਲਤੀ ਹੋ ਜਾਂਦੀ ਹੈ
ਕੋਈ ਇਹ ਤਾਂ ਨਹੀਂ ਹੈ ਵੀ ਕੋਈ ਅਸੀਂ ਪਰਫੈਕਟ ਹਾਂ, ਇਨਸਾਨ ਤੋਂ ਗਲਤੀ ਹੁੰਦੀ ਹੈ ਜਾਂ ਕੋਈ ਹੋਰ ਆ, ਉਹਦਾ ਪਿੱਛੇ ਆਪਣੇ ਖਹਿਰਾ ਸਾਹਿਬ ਨੇ ਵੀ ਸੰਧੂ ਸਾਹਿਬ ਨੇ ਵੀ ਇਸ ਚੀਜ਼ ਦਾ ਜਾਣੀ ਮਤਲਬ ਕਿ ਆਪਦਾ ਪਸ਼ਚਾਤਾਪ ਜ਼ਾਹਰ ਕੀਤਾ ਵੀ ਇਹ ਗੱਲ ਸਾਡੇ ਕਹਿਣ ਦਾ ਮਕਸਦ ਇਹ ਨਹੀਂ ਸੀ ਵੀ ਉਹਨਾਂ ਦੀ ਕਿਸੇ ਦੀ ਇਨਸਲਟ ਕਰੋ ਕਿਸੇ ਸਾਡੇ ਕੁਲੀਗ ਦੀ ਜਾਂ ਕੋਈ ਹੋਰ ਹੈ, ਕਿਉਂਕਿ ਉਹ ਸਾਰੇ ਸਾਡੇ ਕੁਲੀਗ ਨੇ, ਸਾਡੇ ਭਰਾ ਨੇ, ਸਾਡੀਆਂ ਤੁਸੀਂ ਮੰਨ ਸਾਡੀਆਂ ਹੁਣ ਦੋ ਬੱਚੀਆਂ ਹੀ ਨੇ, ਜਿਵੇਂ ਬੀਬੀ ਬਲਜਿੰਦਰ ਕੌਰ ਹੈ ਮੈਥੋਂ ਮੇਰੇ ਬੱਚੀ ਤੋਂ ਥੋੜ੍ਹੀ ਮੋਟੀ ਵੱਡੀ ਹੋਣੀ ਹੈ, ਰੂਬੀ ਹੈ ਮੇਰੀ ਆਪਦੀ ਬੱਚੀ ਦੀ ਹਾਨ ਦੀ ਹੈ, ਇਸ ਕਰਕੇ ਸਾਨੂੰ ਇਸ ਚੀਜ਼ ਦੀ ਕਹਿ ਲਓ ਪਸ਼ਚਾਤਾਪ ਦੇ ਨਾਲ ਸ਼ਰਮਿੰਦਗੀ ਵੀ ਹੈ ਵੀ ਸਾਨੂੰ ਇਹ ਗੱਲ ਬੜੀ ਵੱਡੀ ਗੱਲ ਹੈ। ਮੈਂ ਸਮਝਦਾ ਕਿ ਉਹ ਬੰਦਾ ਮਹਾਨ ਹੈ, ਉਹ ਮਹਾਨ ਹੈ, ਜੇ ਕਿਸੇ ਟਾਈਮ ਕੋਈ ਗਲਤੀ ਹੋਈ ਆ ਤਾਂ ਉਹਨੂੰ ਐਕਸੈਪਟ ਕਰ ਲੈਣਾ, ਉਹਦੇ ਵਿੱਚ ਗਲਤ ਦੇ ਵਿੱਚ ਨਹੀਂ ਆਉਂਦਾ। ਮਨਸ਼ਾ ਜੀ, ਜਿਹੜਾ ਇਹ ਜਿੱਥੇ ਤੱਕ ਹੁਣ ਕਹਾਣੀ ਜਿਹੜੀ ਉਹ ਆ ਗਈ, ਤੁਸੀਂ 6 ਪਲੱਸ ਖਹਿਰਾ ਸਾਹਿਬ 7 ਜਿਹੜੇ ਉਹ ਇੱਕ ਪਾਸੇ ਹੋ ਗਏ, ਹੁਣ ਸਵਾਲ ਇਹ ਆ ਕਿ ਜੇ ਤੁਸੀਂ ਇੰਨੀ ਗੱਲ ਜਿਹੜੀ ਉਹ ਕਰ ਰਹੇ ਹੋ ਤਾਂ ਇਹ ਤਾਂ ਨਹੀਂ ਫਿਰ ਕਿਹਾ ਜਾ ਸਕਦਾ ਕਿ ਡੈਡ ਲੋਕ ਹੈ, ਗੱਲ ਅੱਗੇ ਤੁਰ ਨਹੀਂ ਸਕਦੀ? ਹੋ ਸਕਦੀ ਹੈ ਕੋਈ ਗੱਲ ਅੱਗੇ? ਦੇਖੋ, ਪੋਲੀਟਿਕਸ ਵਿੱਚ ਹਰ ਕਿਸਮ ਦੀਆਂ ਪੋਸੀਬਿਲਿਟੀਜ਼ ਹੁੰਦੀਆਂ ਨੇ, ਠੀਕ ਹੈ ਨਾ। ਉਹ ਪੋਸੀਬਿਲਿਟੀਜ਼ ਸਾਡੀ ਪਾਰਟੀ ਦੇ ਵਿੱਚ ਵੀ, ਸਾਡੇ ਵਲੰਟੀਅਰਸ ਦੇ ਵਿੱਚ ਵੀ ਸਾਰੇ ਮਨਾਂ 'ਚ ਹੈਗੀਆਂ ਨੇ, ਕਿਉਂਕਿ ਵਲੰਟੀਅਰਸ ਦੀ ਦੋ ਕਿਸਮ ਦੀ ਰਾਏ ਹੈ ਜਿਹੜੀ ਅਸੀਂ ਡਿਸਕਸ਼ਨ ਵੀ ਹੋਈ ਸਾਡੇ 7 MLAs ਦੀ, ਜਿਸ ਦਿਨ ਸਾਨੂੰ ਸਿਸੋਦੀਆ ਸਾਹਿਬ ਨੇ ਉੱਥੇ ਦਿੱਲੀ ਬੁਲਾਇਆ ਸੀ ਵੀ ਇੱਥੇ ਦਿੱਲੀ ਆਓ, ਬੈਠ ਕੇ ਗੱਲ ਕਰਾਂਗੇ। ਉਹਦੇ ਵੀ ਦੋ ਕਿਸਮ ਦੀਆਂ ਸਾਡੇ 'ਤੇ ਪ੍ਰੈਸ਼ਰ ਪੈ ਰਹੇ ਸੀ। ਇੱਕ ਉਹ ਵਲੰਟੀਅਰ ਜਿਹੜੇ ਚਾਹੁੰਦੇ ਨੇ ਵੀ ਪਾਰਟੀ ਦੇ ਅੰਦਰ ਰਹਿ ਕੇ ਹੀ ਸਾਰੀ ਗੱਲ ਕਹੋ, ਉਹ ਕਹਿੰਦੇ ਵੀ ਤੁਹਾਨੂੰ ਜਾਣਾ ਚਾਹੀਦਾ ਹੈ। ਕੁਛ ਉਹ ਵਲੰਟੀਅਰ ਜਿਹੜੇ ਚਾਹੁੰਦੇ ਸੀਗੇ ਵੀ ਨਹੀਂ ਪਾਰਟੀ ਨਾਲ ਹੁਣ ਸਾਡਾ ਚੱਲਣਾ ਨਹੀਂ, ਤਾਂ ਉਹਦੇ ਵਿੱਚ ਕੁਛ ਬਾਹਰਲੇ ਲੋਕ ਜਿਵੇਂ ਤੁਸੀਂ ਕਹਿੰਦੇ ਉੱਥੇ ਵੀ ਆਏ ਜਾਂ ਕੋਈ ਹੋਰ ਹੈ, ਉਹਨਾਂ ਦਾ ਇੰਟਰਸਟ ਵੀ ਹੋ ਸਕਦਾ ਵੀ ਜੇ ਉੱਥੇ ਜਾ ਕੇ ਕੋਈ ਮਿੱਠੀ ਗੋਲੀ ਨਾ ਲੈ ਲੈਣ, ਪੈਚ ਆਪਣਾ ਹੋ ਜੇ, ਫਿਰ ਗੱਲ ਨਹੀਂ ਬਣਨੀ। ਤੁਸੀਂ ਇੱਕ ਥ੍ਰੈਟ ਤਾਂ ਬਣੇ ਰਹੇ ਨਾ ਰਵਾਇਤੀ ਪਾਰਟੀਆਂ ਦੇ ਵਾਸਤੇ, ਇਹ ਕਿਉਂ ਭੁੱਲਦੇ ਹੋ? ਉਹ ਰਵਾਇਤੀ ਪਾਰਟੀਆਂ ਚੁੱਪ ਕਰਕੇ ਤਾਂ ਨਹੀਂ ਬੈਠੀਆਂ, ਕੁਦਰਤੀ ਹੈ ਇਹਦੇ। ਇਹ ਦੇਖੋ, ਪੋਲੀਟਿਕਸ ਦੇ ਵਿੱਚ ਵਟ ਨੈਚੁਰਲ ਹੈ ਜੀ, ਤਾਂ ਇਹ ਤਾਂ ਤੁਸੀਂ ਰੂਲ ਆਊਟ ਕਰ ਹੀ ਨਹੀਂ ਸਕਦੇ ਪੋਸੀਬਿਲਿਟੀ। ਜਦੋਂ ਆਪਾਂ ਕਿਸੇ ਆਪਣੀ ਪਰਸਨਲ ਵੀ ਕੋਈ ਲੜਾਈ ਹੋਵੇ ਤਾਂ ਉਹ ਕਈ ਵਾਰੀ ਦੁਸ਼ਮਣ ਦਾ ਦੁਸ਼ਮਣ ਆ ਕੇ ਤੁਹਾਡੀ ਪਿੱਠ ਥੱਪੜਦਾ, ਉਹ ਕਹਿੰਦਾ ਵੀ ਮੈਂ ਤੁਹਾਡੇ ਨਾਲ ਹਾਂ ਜੀ, ਤਾਂ ਤੁਸੀਂ ਸਮਝਣਾ ਹੁੰਦਾ ਉਦੋਂ ਵੀ ਇਹ ਇਹਨਾਂ ਚੀਜ਼ਾਂ ਤੋਂ ਜਾਣੀ ਜਾਂ ਕੋਈ ਹੋਰ ਗੱਲ ਮਤੇ ਪੰਨ ਤੋਂ ਪਹਿਲਾਂ ਢਾਂਚਾ ਵੀ ਤਬਾਹ ਤੇ ਐਲਓਪੀ ਦਾ ਨੇਤਾ ਵੀ ਤਬਾਹ, ਸਾਡੇ ਚੀਜ਼ਾਂ ਮਾਈਂਡ 'ਚ ਨੇ ਜੀ। ਪਰ ਇੱਕ ਗੱਲ ਹੈਗੀ ਹੈ, ਜਿਸ ਪਾਰਟੀ ਦੇ ਢਾਂਚੇ ਨੂੰ ਜਦੋਂ ਹੋਇਆ ਸੀ ਤਾਂ ਉਦੋਂ ਤੋਂ ਓਬਜੈਕਸ਼ਨ ਰੇਜ਼ ਹੋਏ, ਲੋਕਾਂ ਨੇ ਈਵਨ MLAs ਨੇ ਆਪਦੇ ਓਬਜੈਕਸ਼ਨ ਫਾਈਲ ਕੀਤੇ, ਕਲੈਕਟਿਵਲੀ ਵੀ ਦੱਸਿਆ ਵੀ ਆਹ ਜਿਹੜੇ ਆਹ ਇਸ ਤਰ੍ਹਾਂ ਦੇ ਬੰਦੇ ਤੁਸੀਂ ਪਾਰਟੀ 'ਚ ਲਏ ਹੈ, ਇਹ ਐਕਸੈਪਟੇਬਲ ਨਹੀਂ ਸਾਡੇ ਵਲੰਟੀਅਰਸ ਨੂੰ। ਤਾਂ ਲਿਖਤੀ ਰੂਪ 'ਚ ਦਿੱਤੇ? ਮੈਂ ਸਿਸੋਦੀਆ ਸਰ ਨਾਲ ਗੱਲ ਵੀ ਕੀਤੀ ਸੀ ਜਲੰਧਰ, ਕੋਈ ਲਿਖਤੀ ਰੂਪ 'ਚ ਦਿੱਤੇ ਸੀ? ਨਹੀਂ, ਲਿਖਤੀ ਰੂਪ 'ਚ ਪੋਲੀਟੀਕਲ ਪਾਰਟੀਆਂ, ਤੁਹਾਨੂੰ ਪਤਾ ਬਹੁਤਾ ਕੁਛ ਨਹੀਂ ਹੁੰਦਾ, ਬਹੁਤਾ ਫਿਰ ਪਾਰਟੀ ਤੁਸੀਂ ਕਦੇ ਵੀ ਦੇਖ ਲਿਓ। ਈਵਨ ਜਦੋਂ ਬੁਲਾਇਆ ਜਾਂਦਾ, ਹੁਣ ਅਸੀਂ ਉਹਦੇ ਸਾਨੂੰ ਬੁਲਾਇਆ ਗਿਆ ਉਹਦੇ ਗੱਲ ਕਰਨ, ਕਈ ਵਾਰੀ ਸਾਨੂੰ SMS ਦੇ ਥਰੂ ਜਾਂ ਟੈਲੀਫੋਨਿਕਲੀ ਜਾਂ ਉੱਥੇ ਜਾਂਦੇ ਹਾਂ ਮੈਸੇਜ ਇੱਕ ਦੂਜੇ ਦੇ ਥਰੂ ਵੀ ਤੁਸੀਂ ਉੱਥੇ ਪਹੁੰਚੋ ਜੀ, ਇਹ ਹੁੰਦਾ ਕਦੇ ਵੀ ਬਹੁਤਾ ਰਾਈਟਿੰਗ 'ਚ ਨਹੀਂ ਚੱਲਦਾ। ਆਪਾਂ ਇੱਥੇ ਹੀ ਜਿਹੜਾ ਜੀ ਉਹ ਸਟਾਰਟ ਕਰਦੇ ਹਾਂ, ਵਟਸ ਨਿਊ, ਇਹੀ ਜਿਹੜਾ ਜੀ ਵਟਸ ਨੈਕਸਟ, ਵਟਸ ਨਿਊ, ਵਟਸ ਨਿਊ ਤਾਂ ਇਹ ਹੈ ਕਿ ਨਵਾਂ ਕੀ ਸੀਗਾ ਇਹਦੇ ਵਿੱਚ। ਤੁਸੀਂ ਸਾਰੇ ਦੇ ਸਾਰੇ ਜਿਹੜੇ ਆ ਜੀ ਉਹ ਤੁਰੋ, ਪਾਰਟੀ ਕਹਿੰਦੀ ਜੀ ਇੱਕ ਮੀਟਿੰਗ ਹੋ ਰਹੀ ਹੈ ਦਿੱਲੀ ਦੇ ਵਿੱਚ, ਮੈਂ ਕਿਸੇ ਇੱਕ ਪਾਰਟੀ ਦੀ ਪਰਟੀਕੁਲਰ ਪਾਰਟੀ ਦੀ ਗੱਲ ਨਹੀਂ ਕਰਦਾ, ਔਰ ਸਾਰੇ ਡੀਜ਼ਲ ਪੈਟਰੋਲ ਫੂਕਦੇ ਇੱਕ ਇੱਕ ਬੰਦਾ ਜਿਹੜਾ ਉਹ ਚਾਰ ਚਾਰ ਨਾਲ ਲੈ ਕੇ ਜਾ ਰਿਹਾ ਉੱਥੇ ਬਾਹਰ ਨਿਕਲਦੇ ਆ, ਪ੍ਰੈਸ ਨੂੰ ਇਹ ਕਹਿੰਦੇ ਜੀ ਸਾਰੇ ਅਧਿਕਾਰ ਜਿਹੜੇ ਉਹ ਪ੍ਰਧਾਨ ਨੂੰ ਦੇ ਤੇ। ਇਹ ਤਾਂ ਇੱਕ ਟੈਕਸ ਮੈਸੇਜ ਦੇ ਰਾਹੀਂ ਵੀ ਦਿੱਤੇ ਜਾ ਸਕਦੇ ਸੀਗੇ, ਜਾਂ ਜੇ 100 ਬੰਦਿਆਂ ਨੂੰ ਮਿਲਣਾ 100 ਅਹੁਦੇਦਾਰ ਆ, ਇੱਕ ਬੰਦਾ ਕਿਉਂ ਨਹੀਂ ਆਉਂਦਾ? ਉਹਦੇ ਵਿੱਚ ਪੈਸੇ ਜਿਹੜੇ ਆ ਉਹ ਕਿਉਂ ਨਹੀਂ ਬਚਾਏ ਜਾਂਦੇ? ਇੰਨਾ ਖਰਚਾ ਜਿਹੜਾ ਉਹ ਕਿਉਂ ਨਹੀਂ ਬਚਾਇਆ ਜਾਂਦਾ? 100 ਇੱਕ ਨੂੰ ਮਿਲਣ ਦੇ ਵਾਸਤੇ ਜਾ ਰਿਹਾ, ਉਹੀ ਟ੍ਰੈਡੀਸ਼ਨਲੀ ਜਿਹੜਾ ਜੀ ਉਹ ਸਾਰਾ ਇਹਦੇ ਵਿੱਚ ਉਹ ਚੱਲ ਰਿਹਾ। ਇੱਕ ਛੋਟੀ ਜਿਹੀ ਬ੍ਰੇਕ, ਉਸ ਤੋਂ ਬਾਅਦ ਜਿਹੜਾ ਜੀ ਅਸੀਂ ਅੱਗੇ ਵਧਾਂਗੇ ਕਿ ਅੱਗੇ ਜੋ ਹੁਣ ਜਿਹੜੀ ਤਿਆਰੀ ਹੋ ਰਹੀ ਹੈ 13 ਤਰੀਕ ਦੀ, ਜਿਹੜੀ ਜਿਹਦੇ 'ਚ ਕੇਜਰੀਵਾਲ ਸਾਹਿਬ ਜਿਹੜਾ ਉਹ ਆ ਰਹੇ ਨੇ, ਉਦੋਂ ਫਿਰ ਸਟੈਂਡ ਕੀ ਰਹੂਗਾ? ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਵਾਪਸ ਪਰਤ ਰਹੇ। ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡਾ ਬ੍ਰੇਕ ਤੋਂ ਬਾਅਦ। ਨਾਜ਼ਰ ਸਿੰਘ ਮਾਨਸ਼ਾਹੀਆ ਜੀ ਇੱਕ ਆਫੀਸਰ ਦਾ ਅਹੁਦਾ ਉਹ ਛੱਡ ਕੇ ਆਏ, ਰਿਟਾਇਰ ਹੋ ਕੇ ਨਹੀਂ ਆਏ, ਇਸ ਕਰਕੇ ਛੱਡ ਕੇ ਆਏ ਕਿ ਕੁਛ ਬਦਲਣ ਦੇ ਵਾਸਤੇ ਉਹ ਆਉਣਾ ਚਾਹੁੰਦੇ ਨੇ, ਉਸ ਏਰੀਏ ਨੂੰ ਰੀਪ੍ਰਜੈਂਟ ਕਰਦੇ ਨੇ ਜਿਹੜਾ ਕਿ ਅੱਜ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਘਿਰਿਆ ਹੋਇਆ। ਮੈਂ ਸਿਰਫ ਮਾਨਸਾ ਦੀ ਗੱਲ ਨਹੀਂ ਕਰਦਾ, ਮੈਂ ਪੰਜਾਬ ਦੀ ਗੱਲ ਕਰਦਾ। ਓਵਰਆਲ ਪੰਜਾਬ ਬਿਮਾਰੀਆਂ ਨੇ ਖਾ ਲਿਆ, ਪੰਜਾਬ ਦੇ ਵਿੱਚ ਖੁਦਕੁਸ਼ੀਆਂ ਦੀ ਫਸਲ ਉੱਗ ਰਹੀ ਹੈ, ਪੰਜਾਬ ਦੀ ਇੱਕ ਜਨਰੇਸ਼ਨ ਤਬਾਹ ਹੋ ਗਈ ਨਸ਼ੇ ਦੇ ਵਿੱਚ, ਔਰ ਇਹ ਐਡੇ ਵੱਡੇ ਇਸ਼ੂਜ਼ ਨੇ ਜਿਹਦੇ ਵਾਸਤੇ ਮਿਲ ਕੇ ਜਾਂ ਇੱਕ ਨਵੀਂ ਪਾਰਟੀ ਤੋਂ ਇਹ ਆਸ ਸੀਗੀ ਕਿ ਉਹ ਇਹਨੂੰ ਬਹੁਤ ਪ੍ਰੋਪਰ ਤਰੀਕੇ ਦੇ ਨਾਲ ਚੁੱਕੂਗੀ, ਪਰ ਉਹ ਪਾਰਟੀ ਜਿਹੜੀ ਸੀਗੀ ਜੀ ਉੱਥੇ ਹੀ ਉੜਜ ਕੇ ਰਹਿ ਗਈ। ਜਿਵੇਂ ਮਾਨਸ਼ਾਹੀਆ ਜੀ ਕਹਿ ਰਹੇ ਕਿ ਦਿੱਲੀ ਆ ਜਾਓ, ਉੱਥੇ ਤੁਸੀਂ ਬੈਠੇ ਹੋ, ਆਹ ਜਿਹੜਾ ਜੀ ਬਣਾ ਦਿੱਤਾ ਤੁਹਾਡਾ ਨੇਤਾ, ਹੁਣ ਤੁਸੀਂ ਇਹ ਐਕਸੈਪਟ ਜਿਹੜਾ ਜੀ ਇਹਨੂੰ ਕਰ ਲਓ, ਇੱਥੇ ਕੀ ਸਾਰਾ ਕੁਝ ਜਿਹੜਾ ਸੀਗਾ ਜੀ ਉਹ ਗੋਲ ਮੋਲ ਹੋ ਕੇ ਰਹਿ ਗਿਆ।
ਮਨਚਾਹੀਆ ਜੀ, ਤੁਸੀਂ ਉਸ ਏਰੀਏ ਨੂੰ ਬਿਲੋਂਗ ਕਰਦੇ ਹੋ, ਇਹ ਜਿਹੜੀ ਪੂਰੀ ਦੀ ਪੂਰੀ ਬੈਲਟ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, 3 ਸਾਲਾਂ ਤੱਕ ਅਣਪਛਾਤੀ ਪੁਲਿਸ ਰਹੀ, ਜਸਟਿਸ ਰਣਜੀਤ ਸਿੰਘ ਹੋਰਾਂ ਦੇ ਕਮਿਸ਼ਨ ਦੀ ਰਿਪੋਰਟ ਆਈ, ਉਹਦੇ ਕੁਛ ਅੰਸ਼ ਜਿਹੜੇ ਸੀਗੇ ਬਾਹਰ ਆਏ, ਔਰ ਇਹ ਟਾਈਮ ਸੀਗਾ ਜਦੋਂ ਕਿ ਸਰਕਾਰ ਦੇ ਉੱਤੇ ਵਿਰੋਧੀ ਧਿਰ ਜਿਹੜਾ ਸੀ ਉਹ ਦਬਾਅ ਪਾਉਂਦੀ ਕਿ ਨਹੀਂ CBI ਨੂੰ ਕਿਵੇਂ ਦਿੱਤਾ ਜਾਊਗਾ ਜਦੋਂ ਸਾਰਾ ਕੁਛ ਕਲੀਅਰ ਹੈ। ਤੁਸੀਂ ਉਹਦੇ ਕੁਛ ਅੰਸ਼ ਤਾਂ ਇਹ ਕਹਿ ਰਹੇ ਹੋ, ਠੀਕ ਹੈ ਜੀ, ਅਸੀਂ ਉਹਨਾਂ ਨੂੰ ਮੁਆਵਜ਼ਾ ਦੇ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ, ਦੂਜਾ CBI ਨੂੰ ਕਿਉਂ ਦੇ ਰਹੇ ਹੋ ਜਦੋਂ ਪੁਲਿਸ ਵਾਲਿਆਂ ਦਾ ਨਾਮ ਆਉਂਦਾ। ਜਿਹੜੀ ਵਿਰੋਧੀ ਧਿਰ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਹ ਇੱਕ ਇਸ ਤਰ੍ਹਾਂ ਦਾ ਇਸ਼ੂ ਸੀਗਾ ਜਿਹੜਾ ਕਿ ਤੁਹਾਡੀ ਇਸ ਲੜਾਈ ਦੇ ਵਿੱਚ ਰੁਲ ਗਿਆ ਜੀ, ਕਿਉਂਕਿ ਅਕਾਲੀਆਂ ਨੇ ਨਹੀਂ ਚੁੱਕਣਾ ਉਹਨਾਂ ਦੇ ਉੱਤੇ, ਤਾਂ ਸਾਰਾ ਕੁਝ ਆਪ ਇਨਵੋਲਵ ਨੇ, ਇਸ ਕਰਕੇ ਉਹ ਤਾਂ ਚੁੱਕਣਗੇ ਨੇ ਜੀ। ਤੁਹਾਨੂੰ ਨਹੀਂ ਲੱਗਦਾ ਕਾਂਗਰਸ ਨੇ ਕਿਤੇ ਨਾ ਕਿਤੇ ਕੰਪਰੋਮਾਈਜ਼ ਕੀਤਾ ਹੈ, ਇਸ ਕਰਕੇ ਸਾਡੀ ਜ਼ਿੰਮੇਵਾਰੀ ਸੀ ਇਹ ਚੁੱਕਣ ਦੀ। ਪਰ ਜਿਸ ਤਰ੍ਹਾਂ ਦਾ ਜੇ ਕਿਤੇ ਇਹ ਫੈਸਲਾ ਹਾਈਕਮਾਂਡ ਨੇ ਨਾ ਲਿਆ ਹੁੰਦਾ ਖਹਿਰਾ ਸਾਹਿਬ ਨੂੰ ਬਦਲਣ ਦਾ, ਤਾਂ ਮੈਂ ਦਾਅਵੇ ਨਾਲ ਕਹਿਣਾ ਵੀ ਅੱਜ ਪੰਜਾਬ ਦੇ ਵਿੱਚ ਅਸੀਂ ਬਵਾਲ ਮਚਾਇਆ ਹੋਣਾ ਸੀ ਇਸ ਇਸ਼ੂ 'ਤੇ ਵੀ ਜੀ ਇਹ ਗਲਤ ਹੋ ਰਿਹਾ। ਪੀਸ ਮੀਲ ਦੇ ਵਿੱਚ ਤੁਸੀਂ ਇੱਕ ਜਿਹੜਾ ਉਸ ਜਿਹੜੀ ਹੈਗੀ ਆ ਰਿਪੋਰਟ ਜਸਟਿਸ ਰਣਜੀਤ ਸਿੰਘ ਹੋਰਾਂ ਦੀ, ਤਾਂ ਇੱਕ ਪੀਸ ਮੀਲ ਦੇ ਵਿੱਚ ਐਕਸੈਪਟ ਕਰ ਰਹੇ ਹੋ, ਮੈਜੋਰਿਟੀ ਜਿਹੜੀ ਹੈਗੀ ਉਸ ਰਿਪੋਰਟ ਨੂੰ ਤੁਸੀਂ ਕਹਿ ਰਹੇ ਹੋ ਅਸੀਂ CBI ਨੂੰ ਦੇਵਾਂਗੇ। ਸੋ ਕੀ ਜਿਹੜੀਆਂ ਉਹਨਾਂ ਦੇ ਰਿਕਮੈਂਡੇਸ਼ਨਸ ਨੇ ਉਹਨਾਂ ਦੇ ਬੇਸ 'ਤੇ ਤੁਸੀਂ ਪੰਜਾਬ ਦੇ ਵਿੱਚ ਐਕਸ਼ਨ ਲਓ, ਦੈਨ ਉਹੀ ਸਰਕਾਰ ਹੈ ਜਿਹੜੀ ਮਜੀਠੀਆ ਸਾਹਿਬ ਦੇ ਜਿਹੜੇ ਜੋ ਆਪਣਾ ਕਹਿ ਲਓ ਵੀ ਇਨਵੈਸਟੀਗੇਸ਼ਨ, ਉਹ ਕਹਿੰਦੇ ਸੀ ਨਹੀਂ ਪੰਜਾਬ ਪੁਲਿਸ ਕੰਪੀਟੈਂਟ ਹੈ, ਅਸੀਂ CBI ਨੂੰ ਇਹ ਨਹੀਂ ਦੇਣੀ ਚਾਹੀਦੀ, ਅਤੇ ਹੁਣ ਉਹੀ CBI ਨੂੰ ਕਹਿ ਰਹੇ ਨੇ। ਤਾਂ ਇਹ ਵਿਵਾਦ ਈਵਨ ਉਹਦੇ ਨਾਲ ਜੁੜਿਆ ਹੋਇਆ ਜੀ ਵੀ ਜੋ ਅਹੁਦੇਦਾਰ ਰਹਿੰਦੇ ਤਾਂ ਚੁੱਕਦੇ ਅਸੀਂ ਨਹੀਂ, ਕਿਤੇ ਨਾ ਕਿਤੇ ਇਹ ਤਾਂ ਹੁੰਦਾ ਵੀ ਤੁਸੀਂ ਸਾਈਡਲਾਈਨ ਹੋ ਗਏ, ਸਾਈਡਲਾਈਨ ਹੋ ਗਏ ਨਾ ਤੁਸੀਂ, ਕਿਤੇ ਤਾਂ ਅਸੀਂ ਉਸ 'ਤੇ ਕੰਸਨਟ੍ਰੇਟ ਕਰਨਾ ਸੀ, ਕਿਤੇ ਇਹਨਾਂ ਚੀਜ਼ਾਂ 'ਤੇ ਕਰ ਰਹੇ ਹਾਂ, ਪਰ ਫਿਰ ਵੀ ਅਸੀਂ ਜਾਣੀ ਗਾਹੇ ਵਿਗਾਹੇ ਜਾਣੀ ਈਵਨ ਉਹਦੇ ਸਟੇਜ 'ਤੇ ਵੀ ਖਹਿਰਾ ਸਾਹਿਬ ਨੇ ਇਸ ਨੂੰ ਲੈ ਕੇ ਗੱਲ ਕੀਤੀ ਹੈ। ਤੁਸੀਂ ਜੇ ਇਸ ਪ੍ਰੋਗਰਾਮ 'ਚ ਇੱਥੇ ਬੈਠੇ ਹੋ ਤਾਂ ਉਹਦਾ ਇੱਕ ਰੀਜ਼ਨ ਹੈ ਕਿ ਤੁਸੀਂ ਉਹਨਾਂ ਲੋਕਾਂ ਦੇ ਵਿੱਚੋਂ ਜਾਣੇ ਜਾਂਦੇ ਹੋ ਜਿਹੜੇ ਇੰਟਲੈਕਚੁਅਲ ਵਰਗ ਨੂੰ ਵੀ ਰੀਪ੍ਰਜੈਂਟ ਕਰਦੇ ਆ, ਜਿਹੜੀ ਗੱਲ ਤੁਸੀਂ ਐਕਸਪੈਕਟ ਵੀ ਕੀਤੀ ਹੈ। ਮੇਰਾ ਖਿਆਲ ਜੇ ਖਹਿਰਾ ਸਾਹਿਬ ਵੀ ਬੈਠੇ ਹੁੰਦੇ ਉਹਨਾਂ ਨੇ ਇਹ ਨਹੀਂ ਸੀ ਮੰਨਣੀ ਇਹ ਗੱਲ ਵੀ ਸਾਡੇ ਤੋਂ ਕਿਸੇ ਜਗ੍ਹਾ ਦੇ ਉੱਤੇ ਗਲਤੀਆਂ ਹੋਈਆਂ, ਮੈਂ ਕਹਿ ਦਿੰਦਾ ਜੀ ਤੁਸੀਂ ਮੰਨ ਰਹੇ ਹੋ ਇਹ ਅਸੀਂ ਐਕਸਪੈਕਟ ਜਿਹੜਾ ਜੀ ਕਰੀਏ ਕਿ ਤੁਸੀਂ ਹੁਣ ਕੋਈ ਪੋਜ਼ਿਟਿਵ ਰੋਲ ਜਿਹੜਾ ਜੀ ਉਹ ਨਿਭਾ ਕੇ ਵਿਰੋਧੀ ਧਿਰ ਜਿਹੜੀ ਆ ਉਹਨੂੰ ਇਕੱਠਿਆਂ ਕਰੋਗੇ ਅਤੇ ਪੰਜਾਬ ਦੇ ਜਿਹੜੇ ਇਸ਼ੂਜ਼ ਨੇ, ਅਸਲ ਦੇ ਵਿੱਚ ਪੰਜਾਬ ਜਿਹੜਾ ਰੋ ਰਿਹਾ ਇਸ ਵੇਲੇ, ਬਲੀਡਿੰਗ ਪੰਜਾਬ ਹੈ ਜੀ ਇਸ ਵੇਲੇ, ਸਾਡੀ ਨਸਲ ਕੁਸ਼ੀ ਹੋ ਰਹੀ ਹੈ ਇਸ ਵੇਲੇ, ਸੱਚੀ ਪੁੱਛੋ ਤਾਂ ਹੁਣ ਜੈਨੋਸਾਈਡ ਜਿਹੜਾ ਜੀ ਉਹ ਹੋ ਰਿਹਾ ਜਾਂ ਹੋ ਗਿਆ ਬਹੁਤੇ ਲੈਵਲ ਤੱਕ ਜਿਹੜਾ ਹੋ ਗਿਆ, ਤੁਸੀਂ ਇਕੱਠੇ ਹੋਵੋਗੇ ਔਰ ਤੁਸੀਂ ਕਮ ਸੇ ਕਮ ਇਹਦੇ ਵਿੱਚ ਕੋਈ ਪੋਜ਼ਿਟਿਵ ਰੋਲ ਨਿਭਾ ਸਕਦੇ ਹੋ ਕਿ ਕੁਝ? ਮੈਂ ਪੰਨੂ ਸਾਹਿਬ ਥੋੜ੍ਹਾ ਜਿਹਾ ਦੱਸਦਿਆਂ, ਸਾਡੀ ਪਾਰਟੀ 'ਚ ਵੀ ਪਿਛਲੇ 2-3 ਮਹੀਨਿਆਂ ਤੋਂ ਮੈਂ ਇਹ ਰੋਲ ਕਰ ਰਿਹਾ ਸੀ, ਕੋਆਰਡੀਨੇਟ ਕਰ ਰਿਹਾ ਸੀ, ਪਰ ਜਿਸ ਦਿਨ ਇਹ ਕੋਆਰਡੀਨੇਟ ਕਰਨ ਦੀ ਅਸੀਂ ਸ਼ੁਰੂਆਤ ਕੀਤੀ ਸੀ ਮੈਂ ਇੱਕੋ ਗੱਲ ਕਹੀ ਸੀ ਵੀ ਮੇਰਾ ਕੋਈ ਨਾ, ਮੈਨੂੰ ਇਹ ਨਹੀਂ ਹੈ ਵੀ ਜਨਤਕ ਕਰੋ ਜੀ ਅਸੀਂ ਇਹ ਕਮੇਟੀ ਬਣਾ ਲਈਏ ਜਿਹਦਾ ਕੋਆਰਡੀਨੇਟਰ ਲਾਇਆ, ਮੈਂ ਆਪ ਹੀ ਉਹ ਰੋਲ ਉਹਨਾਂ ਨਾਲ ਸਾਂਝਾ ਕੀਤਾ ਸਾਰੇ ਐਮਐਲਏ ਦੇ ਵਿੱਚ, ਅਤੇ ਮੈਂ ਉਹਨਾਂ ਨੇ ਇਹੀ ਕਿਹਾ ਸੀ, ਰਾਦਰ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ ਤੁਸੀਂ ਕੋਆਰਡੀਨੇਟ ਕਰੋ, ਪਰ ਮੈਂ ਜਸਟ ਟੂ ਡਿਫਿਊਜ਼ ਦੀ ਸਿਚੁਏਸ਼ਨ ਜਾਂ ਇੱਕ ਮਤਭੇਦ ਹਟਾ ਕੇ ਸਾਰਿਆਂ ਨੂੰ ਇਕੱਠੇ ਕਰਨ ਲਈ, ਬਲਕਿ ਮੈਂ 5 ਐਮਐਲਏ ਨਾਲ ਲਏ ਸੀਗੇ ਅਤੇ 2 ਜਿਨ੍ਹਾਂ ਦਾ ਕਹਿ ਲਓ ਵੀ ਵਿਚਾਰ ਖਹਿਰਾ ਸਾਹਿਬ ਨਹੀਂ ਨਾਲ ਨਹੀਂ ਮਿਲਦੇ ਸੀ, ਮੈਂ ਉਹਨਾਂ ਨੂੰ ਵੀ ਲਿਆ, ਬੀਬੀ ਬਲਜਿੰਦਰ ਕੌਰ ਨੂੰ, ਕੁਲਤਾਰ ਸਿੰਘ ਸੰਧਵਾ ਨੂੰ, ਅਤੇ ਇੱਕ ਸਾਡੇ 'ਚੋਂ ਦਲਿਤ ਭਾਈਚਾਰੇ 'ਚੋਂ ਮਾਸਟਰ ਬਲਦੇਵ ਸਿੰਘ ਹੋਰਾਂ ਨੂੰ, ਇੱਕ ਜਮ੍ਹਾਂ ਜਿਹੜੇ ਆਮ ਲੋਕਾਂ ਦੀ ਕਹਿ ਲਓ ਵੀ ਨੁਮਾਇੰਦਗੀ ਕਰਦੇ ਹੈ ਜਗਦੇਵ ਸਿੰਘ ਕਮਾਲੂ, ਜਿਹੜੇ ਬਿਲਕੁਲ ਠੇਠ ਪੰਜਾਬੀ 'ਚ ਉਹੀ ਭਾਸ਼ਾ ਜਿਹੜੀ ਸੱਥਾਂ ਦੇ ਵਿੱਚ ਬੈਠ ਕੇ ਗੱਲ ਕੀਤੀ ਜਾਂਦੀ ਹੈ ਉਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਹੈਗਾ, ਉਹਨਾਂ ਨੂੰ ਵੀ ਨਾਲ ਲਿਆ, ਅਤੇ 5 ਜ਼ੋਨ ਪ੍ਰਧਾਨ ਵੀ ਲਏ ਅਸੀਂ ਵੀ ਆਪਾਂ ਕੋਆਰਡੀਨੇਟ ਕਰੀਏ, ਅਸੀਂ ਐਫਰਟ ਕਰ ਰਹੇ ਸੀਗੇ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਸਲੋਅ ਸੀ, ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਮੀਟਿੰਗ ਪੋਸਟਪੋਨ ਹੋ ਜਾਂਦੀ ਸੀ, ਅਤੇ ਅਸੀਂ ਥੋੜ੍ਹਾ ਕਾਸ਼ੀਅਸਲੀ ਵੀ ਚੱਲ ਰਹੇ ਸੀ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਵੀ ਅਸੀਂ ਹੋਰ ਬਖੇੜਾ ਪਾ ਲਈਏ, ਇਹ ਪਾਸਟ ਹੋ ਗਿਆ ਜੀ, ਬਟ ਹੁਣ ਬਖੇੜਾ ਲਾ ਦਿੱਤਾ ਸੀ, ਉਦੋਂ ਅੱਗੇ ਜਸਟ ਜਾਣੀ ਜਿਸ ਵੀਰਵਾਰ ਨੂੰ ਉਹਨਾਂ ਨੂੰ ਲਾ ਰਹੇ ਨੇ 26 ਤਰੀਕ ਨੂੰ, 24 ਤਰੀਕ ਨੂੰ MLA ਦੀ ਸਾਰਿਆਂ ਦੀ ਮੀਟਿੰਗ ਦੇ ਵਿੱਚ ਸਾਰੇ MLA ਉੱਥੇ ਮੌਜੂਦ ਸੀਗੇ, ਸਿਰਫ 2 ਨਹੀਂ ਸੀਗੇ, ਇੱਕ ਬਾਹਰ ਗਏ ਹੋਏ ਸੀ ਬਿਲਾਸਪੁਰੀ ਜੀ, ਅਤੇ ਫੂਲਕਾ ਸਾਹਿਬ ਅਕਸਰ ਦਿੱਲੀ ਤੋਂ ਨਹੀਂ ਆਉਂਦੇ ਹੁੰਦੇ ਮੀਟਿੰਗਾਂ 'ਚ, ਤਾਂ ਸਾਰੇ MLA ਦੇ ਵਿੱਚ ਮੈਂ ਈਵਨ ਜੋ ਕੁਛ ਕਹਿਣਾ ਬਣਦਾ ਸੀ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ, ਕਿਉਂਕਿ ਸਭ ਨੂੰ ਪਤਾ ਸੀ ਵੀ ਨਾਜਰ ਸਿੰਘ ਦੀ ਜਿਹੜੀ ਕਲੋਜ਼ਨੈਸ ਹੈ ਸ਼ਾਇਦ ਉਹਨਾਂ ਦੇ ਨਾਲ ਹੈਗੀ ਹੈ, ਅਤੇ ਉਦੋਂ ਬਾਅਦ MLAs ਨੂੰ ਵੀ ਕਿਹਾ ਸੀ ਸਰ, ਉਹਨਾਂ ਨੂੰ ਵੀ ਕਿਹਾ ਵੀ ਜਿੱਥੇ ਜਿੱਥੇ ਤੁਹਾਡੀ ਗੱਲ ਕਿਸੇ ਸਾਡੇ ਕਲੀਗ ਨੂੰ ਜਾਂ ਕੋਈ ਹੋਰ ਹੈ ਠੇਸ ਪਹੁੰਚਾਉਂਦੀ ਹੈ ਜਾਂ ਉਹਨੂੰ ਲੱਗਦਾ ਵੀ ਨਹੀਂ ਇਹ ਗੱਲ ਕਹਿਣੀ ਚਾਹੀਦੀ, ਤੁਸੀਂ ਉਹ ਤੋਂ ਗੁਰੇਜ਼ ਕਰਿਆ ਕਰੋ, ਮਰਜ਼ਾਦਾ 'ਚ ਰਿਹਾ ਕਰੋ। ਦੂਜੇ ਪਾਸੇ MLAs ਨੂੰ ਵੀ ਕਿਹਾ ਵੀ ਜੇ ਆਪਾਂ ਇਹ ਸੋਚਦੇ ਹਾਂ ਵੀ ਖਹਿਰਾ ਸਾਹਿਬ ਨੂੰ ਬਾਹਰ ਕੱਢ ਕੇ ਜਾਂ ਹਟਾ ਕੇ LOP ਤੋਂ ਵੀ ਸ਼ਾਇਦ ਆਪਾਂ ਕਾਮਯਾਬ ਹੋ ਜਾਵਾਂਗੇ, ਮੈਂ ਇੰਨਾ ਗਲਤੀ ਨਾ ਕਰੋ, ਕਿਉਂਕਿ ਖਹਿਰਾ ਸਾਹਿਬ ਬਾਹਰ ਜਾ ਕੇ ਕਾਮਯਾਬ ਹੋਣ ਨਾ ਹੋਣ
ਚਾਹੇ ਟੋਟਲੀ ਫਲੋਪ ਹੋ ਜਾਣ, ਪਰ ਇੰਨਾ ਕੁ ਆਪਾਂ ਬਾਹਰ ਬੰਦੇ ਇਕੱਠੇ ਕਰੀ ਜਾਂਦੇ ਹਾਂ, ਕੱਢ ਕੱਢ ਕੇ ਉਹ ਇਕੱਠੇ ਹੋ ਕੇ ਆਪਣੀ ਆਮ ਆਦਮੀ ਪਾਰਟੀ ਦੀ ਗੱਡੀ ਪੈਂਚਰ ਕਰ ਦੇਣਗੇ, ਨਹੀਂ ਚੱਲਣ ਦੇਣਗੇ। ਕਿਸੇ ਨੂੰ ਸ਼ਾਇਦ ਉਹਨਾਂ 'ਚੋਂ ਲੱਗਿਆ ਹੋਵੇ ਵੀ ਯਾਰ ਇਹ ਪੈਚਅਪ ਜਿਹਾ ਹੋ ਕੇ ਖਹਿਰਾ ਸਾਹਿਬ ਨੇ ਵੀ ਆਪਦੇ ਆਪ ਨੂੰ ਮਰਜ਼ਾਦਾ 'ਚ ਵਧੀਆ ਤਰੀਕੇ ਨਾਲ ਲੈ ਆਉਂਦਾ, ਜਿਹੜਾ ਕਿ ਹਾਲਾਂਕਿ ਉਹਨਾਂ ਨੇ ਕੋਈ ਭੰਗ ਕੀਤੀ ਨਹੀਂ ਸੀ, ਹਰੇਕ ਦਾ ਸੁਭਾਅ ਹੁੰਦਾ ਗੱਲ ਕਹਿਣ ਦਾ, ਉਹਨਾਂ ਨੇ ਕੋਈ ਮਰਜ਼ਾਦਾ ਨਹੀਂ ਸੀ ਭੰਗ ਕੀਤੀ। ਦੂਜੇ ਪਾਸੇ ਵੀ ਜਿਹੜੇ ਇਹਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ LOP ਦਾ ਅਹੁਦਾ ਖੋਣਾ ਚਾਹੁੰਦੇ ਨੇ, ਪਾਰਟੀ ਕਹਿੰਦੀ ਹੈ ਉਹਨਾਂ ਨੇ ਜਾ ਕੇ ਫਾਸਟ ਕਰਤਾ, ਉਹਨੂੰ ਟਾਈਮ ਦੇਣ ਦੀ ਬਜਾਏ ਮੰਗਲਵਾਰ ਨੂੰ ਇਹ ਗੱਲ ਹੋ ਰਹੀ ਹੈ, ਵੀਰਵਾਰ ਨੂੰ ਜਾ ਕੇ ਜਾਣੀ ਮੈਨੂੰ 4:15 ਵਜੇ ਮੈਸੇਜ ਆਉਂਦਾ ਵੀ ਤੁਸੀਂ ਜੇ ਇਸ ਲਾਈਨ ਜਿਹੜਾ ਲੈਟਰ ਭੇਜ ਰਹੇ ਹਾਂ ਤੁਹਾਨੂੰ ਇਹ ਤਾਂ ਸਾਈਨ ਕਰਕੇ ਭੇਜੋ। ਪਰ ਤੁਹਾਨੂੰ ਲੱਗਦਾ ਕਿ ਹੁਣ ਪਾੜਾ ਜਿਹੜਾ ਜੀ ਉਹ ਇੰਨਾ ਵਧਾਤਾ, ਹਰ ਬੰਦਾ ਜਿਹੜਾ ਉੱਥੇ ਨਹੀਂ ਗਿਆ ਉਹ ਗਦਾਰ ਹੈ, ਉਹਨਾਂ ਦੇ ਚੱਪਲਾਂ ਜਿਹੜੀਆਂ ਜੀ ਉਹ ਪਾ ਕੇ ਖਹਿਰਾ ਸਾਹਿਬ ਦੇ PA ਜਿਹੜੇ ਆ ਉਹਨੂੰ ਪੋਸਟ ਨੂੰ ਸ਼ੇਅਰ ਕਰ ਰਹੇ ਆ ਕਿ ਜਿਹੜਾ ਖਹਿਰਾ ਸਾਹਿਬ ਦੇ ਨਹੀਂ ਉੱਥੇ ਗਏ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਰਿਲੇਟਡ ਨੇ ਜਿਹੜੇ ਵਾਲੰਟੀਅਰ ਆ ਉਹ ਗਦਾਰ ਨੇ ਸਾਰੇ? ਨਹੀਂ, ਇਹ ਦੇਖੋ ਡਿਫਰੈਂਸ ਓਪੀਨੀਅਨ ਹੈ, ਆਪਣਾ ਆਪਣਾ ਓਪੀਨੀਅਨ ਹੁੰਦਾ, ਹੋ ਸਕਦਾ ਉਹਨਾਂ ਨੂੰ ਹਜੇ ਇਹ ਲੱਗਦਾ ਹੋਵੇ ਵੀ ਜਿਹੜਾ ਦਿੱਲੀ ਦੇ ਵਿੱਚ ਜੋ ਕੁਛ ਹੋਇਆ, ਅਸੀਂ ਇਸੇ ਕਰਕੇ ਪੰਜਾਬ 'ਚ ਆਉਣੇ ਹਾਂ ਨਾ ਜੀ, ਉਹੀ ਜਿਹੀ ਸਰਕਾਰ ਬਣੇ, ਆਮ ਆਦਮੀ ਪਾਰਟੀ ਸਰਕਾਰ ਬਣੇ ਵੀ ਜੋ ਦਿੱਲੀ 'ਚ ਕੰਮ ਕੀਤੇ ਨੇ ਉਹ ਪੰਜਾਬ 'ਚ ਹੋਣ। ਪਰ ਇੱਥੇ ਓਪੀਨੀਅਨ ਡਿਫਰੈਂਸ ਕੀ ਹੈ, ਮੈਨੂੰ ਕਿਤੇ ਲੱਗਦਾ ਹੈ ਵੀ ਅਸੀਂ ਬਹੁਤੀਆਂ ਇਹ ਗੱਲਾਂ ਕਰਕੇ ਵੀ ਮੇਰੇ ਮਾਮੇ ਕੋਲ ਆ ਹੈ, ਮੇਰੇ ਮਾਮੇ ਨੇ ਐਂ ਕੀਤਾ ਹੋਰ ਕੀਤਾ, ਅਤੇ ਤੁਹਾਨੂੰ ਆਪਦੇ ਘਰੇ ਆਪਦੇ ਫਾਦਰ ਤੋਂ ਜਾਂ ਉਹ ਐਕਸਪੈਕਟੇਸ਼ਨ ਨਾ ਹੋਵੇ ਜਾਂ ਕੋਈ ਹੋਰ ਹੈ, ਸਮਟਾਈਮਸ ਕਦੇ ਤੁਸੀਂ ਉਹ ਰੋਲ ਨਿਭਾਉਣੇ ਹੋ ਵੀ ਨਹੀਂ ਆਪਾਂ ਆਪਦੇ ਪਰਿਵਾਰ 'ਚ ਐਂ ਕਰੀਏ ਜੇ ਉਸ ਤਰ੍ਹਾਂ ਕਰਨਾ। ਸਮਾਂ ਅਸੀਂ ਦਿੱਲੀ ਦੀਆਂ ਗੱਲਾਂ ਕਰਦੇ ਹਾਂ, ਦਿੱਲੀ 'ਚ ਇਹ ਹੋ ਗਿਆ ਉਹ ਹੋ ਗਿਆ, ਪੰਜਾਬ ਦੇ ਲੋਕ ਵੀ ਚਾਹੁੰਦੇ ਨੇ ਜੇ ਸਰਕਾਰ ਬਣੇ ਉਹੀ ਕੁਛ ਇੱਥੇ ਹੋਵੇ, ਪਰ ਕੀ ਸਰਕਾਰ ਇਸ ਤਰ੍ਹਾਂ ਦੇ ਹਾਲਾਤਾਂ 'ਚ ਜਿਵੇਂ ਰਾਜ ਸਭਾ ਦੇ ਮੈਂਬਰ ਨੋਮੀਨੇਟ ਕੀਤੇ ਗਏ, ਜਿਵੇਂ ਕੇਜਰੀਵਾਲ ਜੀ ਨੇ ਮਾਫ਼ੀ ਮੰਗ ਲਈ, ਕੀ ਉਹ ਹਾਲਾਤਾਂ 'ਚ ਲੋਕ ਸਾਨੂੰ ਵੋਟ ਪਾ ਕੇ ਸਰਕਾਰ ਬਣਾਉਣ ਦਾ ਮੌਕਾ ਦੇਣਗੇ? ਜੇ ਦੇਣਗੇ ਇਹ ਪ੍ਰੋਬਲਮ ਵੱਡੀ ਇਹ ਹੈ, ਫਿਰ ਕਿਵੇਂ ਚੱਲੂ? ਹਾਂ ਜੇ ਫਿਰ ਚੱਲੂ ਕਿਵੇਂ? ਜਿਹੜੀ ਖੁਦ ਮੁਖਤਿਆਰੀ ਦਾ ਇੱਕ ਜਿਹੜਾ ਜੀ ਉਹਨੂੰ, ਕਿਉਂਕਿ ਉਹਨੂੰ ਕਈ ਤਰੀਕੇ ਦੇ ਨਾਲ ਜਿਹੜਾ ਜੀ ਉਹ ਲੈਬੋਰੇਟ ਕੀਤਾ ਜਾ ਰਿਹਾ, ਖੁਦ ਮੁਖਤਿਆਰੀ ਜਿਹੜੀ ਆ ਉਹ ਤੁਸੀਂ ਕਿਵੇਂ ਮੰਗਦੇ ਹੋ? ਕਿਉਂਕਿ ਕੁਛ ਲੋਕ ਉਹਨੂੰ ਵੱਖਵਾਦ ਦੇ ਨਾਲ ਜਿਹੜਾ ਜੀ ਉਹ ਜੋੜਨ ਲੱਗ ਗਏ, ਇਹ ਖੁਦ ਮੁਖਤਿਆਰੀ ਤੁਸੀਂ ਪਾਰਟੀ ਦੀ ਮੰਗ ਰਹੇ ਹੋ, ਪੰਜਾਬ ਦੀ ਮੰਗ ਰਹੇ ਹੋ? ਜੀ ਅਸੀਂ ਪਾਰਟੀ ਦੇ ਅੰਦਰ ਰਹਿ ਕੇ ਚਾਹੁੰਦੇ ਸੀ ਫੈਸਲੇ ਇੱਥੇ ਲੈ ਜਾਣ। ਤੁਸੀਂ ਤਾਜ਼ਾ ਐਗਜ਼ਾਮਪਲ ਦੇ ਦਿੰਦੇ ਹਾਂ ਵੀ ਜੇ LOP ਨੂੰ ਰਿਮੂਵ ਕਰਨਾ ਸੀ ਖਹਿਰਾ ਸਾਹਿਬ ਨੂੰ, ਤਾਂ ਇੱਥੇ ਕੋਈ ਅਬਜ਼ਰਵਰ ਅਪੁਆਇੰਟ ਕਰ ਦਿੰਦੇ, ਕਿਸੇ ਇੱਥੋਂ 4 ਬੰਦਿਆਂ ਤੋਂ ਕੋਈ ਕੰਪਲੇਂਟ ਲੈਂਦੇ ਵੀ ਇਹਨਾਂ ਕਾਰਨਾਂ ਕਰਕੇ ਇਹਨੂੰ ਲਾਉਣਾ ਅਸੀਂ ਮੰਗ ਕਰਦੇ ਹਾਂ, ਤਾਂ ਉਹ ਇੱਥੇ ਆਪਦਾ ਅਬਜ਼ਰਵਰ ਭੇਜਦੇ, ਮੀਟਿੰਗ ਇੱਥੇ ਕਾਲ ਕਰਦੇ, ਇੱਥੇ ਵੋਟਿੰਗ ਕਰਾ ਲੈਂਦੇ। ਡਾਕਟਰ ਨੇ ਕੱਲ੍ਹ ਮੀਟਿੰਗ ਕੀਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਅਤੇ ਅਮਨ ਅਰੋੜਾ ਹੋਰਾਂ ਦਾ ਅਸਤੀਫਾ ਜਿਹੜਾ ਜੀ ਉਹ ਰੱਦ ਕਰੋ। ਇਹ ਤਰੀਕਾ ਸੀਗਾ, ਇੱਦਾਂ ਜਾਂਦਾ ਪੰਜਾਬ ਤੋਂ ਜਾਂਦਾ ਉੱਥੇ? ਨਹੀਂ ਜੀ, ਦੇਖੋ ਗੱਲ ਪਤਾ ਹੈ, ਅਸਤੀਫਾ ਬੇਸ਼ੱਕ ਉਹਨਾਂ ਨੇ ਉੱਥੇ ਦਿੱਤਾ ਹੈ, ਕਿਉਂਕਿ ਇੱਥੇ ਤਾਂ ਅਥਾਰਟੀ ਹੈ ਨਹੀਂ ਸੀ ਉਹਨਾਂ ਤੋਂ ਉੱਪਰ ਵੀ ਜਿਹਨੂੰ ਉਹ ਅਸਤੀਫਾ ਦਿੰਦੇ, ਉਹਨਾਂ ਨੇ ਹਾਈਕਮਾਂਡ ਨੂੰ ਅਸਤੀਫਾ ਦਿੱਤਾ, ਪਰ ਅਸਤੀਫਾ ਪ੍ਰਵਾਨ ਕਰਨਾ ਜਾਂ ਨਾ ਪ੍ਰਵਾਨ ਕਰਨਾ, ਉਹਨੂੰ ਪੈਂਡਿੰਗ ਰੱਖਣਾ ਜਾਂ ਕੋਈ ਹੋਰ ਹੈ, ਇਹਦੇ ਵਿੱਚ ਵੀ ਇੱਕ ਕਹਿ ਲਓ ਵੀ ਜਿਹੜੀ ਦਿਸਦੀ ਨਹੀਂ ਹੈ ਕਿਤੇ ਲੁਕਵੀਂ ਪੋਲੀਟਿਕਸ ਜੀ ਹੋ ਜਾਂਦੀ ਹੈ, ਸਿਆਸਤ ਹੋ ਸਕਦੀ ਹੈ, ਤੇ ਜੇ ਅਸਤੀਫਾ ਪ੍ਰਵਾਨ ਕਰਨਾ ਸੀ ਤਾਂ ਉਹਦੀ ਕੀਤਾ ਜਾਂਦਾ, ਜੇ ਰਿਜੈਕਟ ਕਰਨਾ ਸੀ ਤਾਂ ਉਹਦੀ ਕੀਤਾ ਜਾਂਦਾ। ਜਿਵੇਂ ਡਾਕਟਰ ਗਾਂਧੀ ਹੁਰੀ ਸਸਪੈਂਡ ਕਰਕੇ ਰੱਖੇ ਗਏ, ਸਸਪੈਂਡ ਕਰਕੇ ਰੱਖੇ ਹੋਏ ਨੇ, ਜਾਂ ਤਾਂ ਉਹਨੂੰ ਫਾਈਨਲ ਕਰੋ, ਕੱਢ ਦਿਓ ਪਾਰਟੀ 'ਚੋਂ, ਜਾਂ ਉਹਨੂੰ ਹੁਣ ਤੱਕ ਜੇ ਉਹਨੇ ਜਵਾਬ ਨਹੀਂ ਦਿੱਤਾ ਜਾਂ ਕੋਈ ਹੋਰ ਹੈ, ਓਰਲ ਐਗਜ਼ਾਮੀਨੇਸ਼ਨ ਵੀ ਹੋ ਜਾਂਦੀ ਹੈ, ਕਿਸੇ ਬੰਦੇ ਨਾਲ ਫੋਨ 'ਤੇ ਗੱਲ ਕੀਤੀ, ਜਾਂ ਉਹਨੂੰ ਤੁਸੀਂ ਵਿੱਚ ਪਾਰਟੀ 'ਚ ਲੈਣੇ ਹੋ ਸਨਮਾਨਯੋਗ ਤਰੀਕੇ ਨਾਲ, ਤੁਸੀਂ 4 ਬੰਦਿਆਂ ਰੈਫਰੈਂਸ ਵੀ ਕੋਟ ਕਰ ਸਕਦੇ ਹੋ, ਜਾ ਕੇ ਗਾਂਧੀ ਨੂੰ ਮਿਲ ਕੇ ਆਓ ਅਤੇ ਗੱਲ ਕਰੋ, ਉਹ ਦੱਸਣ ਪਾਰਟੀ ਨੂੰ ਆ ਕੇ ਵੀ ਨਹੀਂ ਇਹੋ ਜਿਹੀ ਗੱਲ ਨਹੀਂ ਹੈ ਜੀ, ਹੁਣ ਠੀਕ ਨੇ ਜੀ ਸਾਰਾ ਕੁਛ ਹੈ, ਹੁਣ ਬਹਾਲ ਕਰ ਦਿੰਦੇ ਤਾਂ ਕਿਹੜੀ ਗੱਲ ਹੈ? ਤਕਰੀਬਨ ਹੁਣ ਤਾਂ ਪਾਰਟੀ ਨੇ ਇਹ ਤੁਸੀਂ ਕਹਿ ਲਓ ਕਿ ਇਹ ਡਿਸਾਈਡ ਜਿਹੜਾ ਜੀ ਕਰ ਲਿਆ ਕਿ ਅਰਵਿੰਦ ਕੇਜਰੀਵਾਲ ਹੁਰੀ ਆ ਰਹੇ ਆ 13 ਤਰੀਕ ਨੂੰ। ਇਹ ਮੈਂ ਤੁਹਾਨੂੰ ਲੇਟੈਸਟ ਜਿਹੜੀ ਜੀ ਉਹ ਖਬਰ ਦੱਸ ਰਿਹਾ, ਜਿਹੜੀਆਂ ਅੱਜ ਦੀਆਂ ਖਬਰਾਂ ਨੇ ਉਹਦੇ ਅਨੁਸਾਰ ਇੱਥੇ ਜਲੰਧਰ ਦੇ ਵਿੱਚ ਸ਼ਾਇਦ ਜਿਹੜਾ ਜੀ ਉਹ ਇਕੱਠ ਹੋ ਰਿਹਾ, ਤੁਹਾਡਾ ਜਿਹੜਾ ਜੀ ਉਹ ਕੀ ਸਟੈਂਡ, ਕੀ ਜਿੰਦਾਬਾਦ ਮੁਰਦਾਬਾਦ ਕਾਲੀਆਂ ਝੰਡੀਆਂ, ਇੱਦਾਂ ਦਾ ਕੁਛ? ਦੇਖੋ ਪਰਸਨਲੀ ਮੈਂ ਇਸ ਗੱਲ 'ਚ ਬਲੀਵ ਨਹੀਂ ਕਰਦਾ ਵੀ ਕਿਸੇ ਦਾ ਇਸ ਤਰੀਕੇ ਨਾਲ ਇਨਸਲਟਿੰਗ ਵੇ ਨਾਲ ਵਿਰੋਧ ਕੀਤਾ ਜਾਵੇ, ਤਰਕ ਦੇ ਆਧਾਰ 'ਤੇ ਆਰਗੂਮੈਂਟਸ ਨਾਲ ਤੁਸੀਂ ਅਪੀਲ ਦਲੀਲ ਨਾਲ ਕਿਸੇ ਨਾਲ ਤੁਸੀਂ ਉਹ ਕਰ ਸਕਦੇ ਹੋ, ਵਿਰੋਧ ਵੀ ਕਰ ਸਕਦੇ, ਉਹਨੂੰ ਵਿਰੋਧ ਨਹੀਂ ਕਿਹਾ ਜਾਂਦਾ, ਇੱਕ ਡਿਸਕਸ਼ਨ ਹੁੰਦੀ ਹੈ ਹੈਲਦੀ, ਉਹ 'ਚ ਹੋ ਸਕਦਾ ਕੁਛ ਨਾ ਕੁਛ ਵਧੀਆ ਨਿਕਲੇ, ਉਸ ਤਰ੍ਹਾਂ ਦਾ ਕਰਨਾ ਚਾਹੀਦਾ। ਡੈਮੋਕ੍ਰੇਸੀ ਦੇ ਵਿੱਚ ਕਿਸੇ ਦਾ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਨਾ, ਹੂਹਾ ਕਰਨਾ, ਨਾਅਰੇ ਮਾਰਨੇ, ਹੋਰ ਕਰਨੇ, ਮੇਰੀ ਪੋਲੀਟਿਕਸ ਦਾ ਇਹ ਐਟਲੀਸਟ ਮੈਂ ਨਹੀਂ ਸਮਝਦਾ ਵੀ ਇਹਨੂੰ ਆਪਾਂ ਹਿੱਸਾ ਬਣਾਇਆ ਜਾਵੇ। ਹੋ ਸਕਦਾ ਮੈਥੋਂ ਵੀ ਕਦੇ ਇਹੋ ਜਿਹੀਆਂ ਗਲਤੀਆਂ ਹੋਈਆਂ ਹੋਣ, ਓਵਰਆਲ ਮੈਂ ਇਹ ਸਮਝਦਾ ਵੀ ਜਿਹੜੀ ਗੱਲ ਤੁਸੀਂ ਤਰਕ ਨਾਲ ਕਰ ਸਕਦੇ ਹੋ ਜਾਂ ਸ਼ਾਂਤੀਪੂਰਵਕ ਤਰੀਕੇ ਨਾਲ ਪ੍ਰੋਟੈਸਟ ਕਰਕੇ ਕੋਈ ਮੈਸੇਜ ਕਨਵੇ ਕਰ ਸਕਦੇ ਹੋ, ਇਹ ਤਰੀਕਾ ਨਹੀਂ ਹੁੰਦਾ। ਜਿੰਨੇ ਵੀ ਬਾਹਰ ਬੈਠੇ ਹੋਏ ਨੇ ਮਾਨਸਾ ਜੀ, ਉਹ ਤੁਹਾਨੂੰ ਵੀ ਫੋਲੋ ਕਰਦੇ ਨੇ, ਤੁਹਾਡੀ ਇੱਕ ਇੱਜ਼ਤ ਹੈ, ਇੱਕ ਤੁਹਾਡੀ ਰਿਸਪੈਕਟ ਹੈ ਜਿਹੜੀ ਤੁਸੀਂ ਸਾਰੀ ਉਮਰ ਜਿਹੜੀ ਨੌਕਰੀ ਦੇ ਵਿੱਚ ਲਾ ਕੇ ਉਹਦੇ ਵਿੱਚੋਂ ਗੇਨ ਕੀਤੀ ਹੋਈ ਹੈ, ਤੁਹਾਡੇ ਇਲਾਕੇ ਦੇ ਵਿੱਚ ਤੁਹਾਨੂੰ ਬਹੁਤ ਲੋਕ ਜਿਹੜੀ ਇੱਜ਼ਤ ਦਿੰਦੇ, ਤੁਹਾਡੀ ਕਹੀ ਹੋਈ ਗੱਲ ਜਿਹੜੀ ਆ
ਇਹ ਕਿਹਾ ਜਾ ਰਿਹਾ ਕਿਉਂਕਿ ਮੈਂ ਇੱਕ ਰਿਪੋਰਟ ਵੀ ਪੜ੍ਹ ਰਿਹਾ ਸੀਗਾ ਕਿ ਜਿਹੜੇ ਵੱਖਵਾਦੀ ਜਿਹੜੇ ਐਲੀਮੈਂਟਸ ਨੇ ਉਹ ਇਕੱਠੇ ਹੋ ਗਏ ਉੱਥੇ ਬਹੁਤੇ ਬਠਿੰਡਾ। ਤੁਹਾਨੂੰ ਨਹੀਂ ਲੱਗਦਾ ਕਿ ਇਹ ਕਿਤੇ ਇਹੋ ਜਿਹਾ ਠੱਪਾ ਨਾ ਤੁਸੀਂ ਆਪਣੇ ਆਪ ਦੇ ਉੱਤੇ ਲਵਾ ਲਓ, ਉਹਨਾਂ ਨੂੰ ਵੀ ਕਹੋ ਕਿ ਠੰਡੇ ਰਹਿਣ ਥੋੜ੍ਹਾ? ਉਸ ਤੋਂ ਅਸੀਂ ਥੋੜ੍ਹਾ ਜਿਹਾ ਜਿਸ ਤਰ੍ਹਾਂ ਹੈ ਨਾ ਕੌਸ਼ੀਅਸ ਹਾਂ, ਸੱਤੋ MLA ਕਿਤੇ ਨਾ ਕਿਤੇ ਜੇ ਦੇਖੋ ਜਦੋਂ ਐਡਾ ਵੱਡਾ ਇਕੱਠ ਹੁੰਦਾ ਤੁਸੀਂ ਇਹ ਤਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਆਹ ਫਲਾਣਾ ਬੰਦਾ ਸਾਡੇ ਇਕੱਠ 'ਚ ਨਾ ਪਹੁੰਚੇ, ਪਰ ਇਹ ਹੁੰਦਾ ਵੀ ਤੁਸੀਂ ਉਹਨਾਂ ਨੂੰ ਕਿੱਥੇ ਬਿਠਾਉਣਾ ਹੈ, ਕਿਸ ਤਰ੍ਹਾਂ ਮਾਨਤਾ ਦੇਣੀ ਹੈ ਜਾਂ ਕੋਈ ਹੋਰ ਹੈ। ਸੱਤਾਂ MLAਆਂ ਦੇ ਆਉਣ ਤੋਂ ਬਾਅਦ ਕੋਈ ਇਹੋ ਜਿਹਾ ਬੰਦਾ ਬੋਲਿਆ ਹੋਵੇ ਜਿਹਨੂੰ ਲੋਕ ਪਸੰਦ ਨਹੀਂ ਕਰਦੇ, ਜਾਂ ਸਾਡੇ ਦੇ ਵਿੱਚ ਬੈਠਾ ਹੋਵੇ ਜਿਹਨੂੰ ਲੋਕ ਪਸੰਦ ਨਹੀਂ ਕਰਦੇ, ਜਾਂ ਕਿਸੇ ਨੂੰ ਅਸੀਂ ਅਲਾਓ ਕੀਤਾ ਹੋਵੇ ਵੀ ਨਾਂ ਲੈ ਕੇ ਉਹਨੂੰ ਕੋਈ ਪ੍ਰੋਮੀਨੈਂਸ ਦਿੱਤੀ ਹੋਵੇ, ਬਟ ਐਟ ਦੀ ਸੇਮ ਟਾਈਮ ਜਿਹੜਾ ਹਿੰਦੁਸਤਾਨ ਹੈ, ਆਪਣਾ ਦੇਸ਼ ਹੈ, ਪੰਜਾਬ ਹੈ, ਇਹਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਰਹਿੰਦਾ ਹੈ। ਉਹ ਕੱਟੜ ਤੌਰ 'ਤੇ ਧਾਰਮਿਕ ਵੀ ਹੋ ਸਕਦਾ ਹੈ, ਉਹ ਕੱਟੜ ਤੌਰ 'ਤੇ ਕਾਮਰੇਡ ਵੀ ਹੋ ਸਕਦਾ ਹੈ, ਕੱਟੜ ਤੌਰ 'ਤੇ ਅਕਾਲੀ ਵੀ ਹੋ ਸਕਦਾ ਹੈ, ਕੱਟੜ ਕਾਂਗਰਸੀ ਵੀ ਹੋ ਸਕਦਾ ਹੈ, ਉਹਦੀ ਕੋਈ ਹੋਰ ਵਿਚਾਰਧਾਰਾ ਵੀ ਹੋ ਸਕਦੀ ਹੈ। ਸਿਰਫ ਯਹਾਂ ਦੇ ਨਾਂ ਦੇ ਵਿੱਚ ਜਿਹੜਾ ਜੀ ਜਵਾਬ ਦੇ ਦੇਣਾ ਕੀ ਪੋਸੀਬਿਲਿਟੀ ਹੈ ਕਿ ਵਿਰੋਧੀ ਧਿਰ ਜਿਹੜੀ ਆ ਉਹ ਇਕੱਠੀ ਹੋਊਗੀ ਔਰ ਪੰਜਾਬ ਦੇ ਵਾਸਤੇ ਲੜੂਗੀ? ਹਾਂ, ਪੋਸੀਬਿਲਟੀਜ਼ ਹੈਗੀਆਂ ਨੇ ਜੀ, ਇਹਨੂੰ ਰੂਲ ਆਊਟ 1% ਵੀ ਨਹੀਂ ਕੀਤਾ ਜਾ ਸਕਦਾ। ਤੁਸੀਂ ਪ੍ਰੋਗਰਾਮ ਦੇ ਵਿੱਚ ਆਏ, ਉਮੀਦ ਲੈ ਕੇ ਚੱਲਦੇ ਹਾਂ ਵੀ ਰਾਈਟ ਥਿੰਕਿੰਗ ਲੋਕ ਇਕੱਠੇ ਹੋਣਗੇ ਪੰਜਾਬ ਦੇ ਹਿੱਤ 'ਚ, ਅਤੇ ਪੰਜਾਬ ਜੋ ਅਸਲੀ ਲੋਕ ਚਾਹੁੰਦੇ ਨੇ ਉਹ ਚੀਜ਼ ਅਸੀਂ ਕਰਕੇ ਦਿਖਾਈਏ। ਅਸੀਂ ਵੀ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਬਦਲਾਅ ਦੇ ਵਾਸਤੇ ਤੁਹਾਡੇ ਵਰਗੇ ਲੋਕ ਜਿਹੜੇ ਆ ਨਾ ਉਹ ਸੱਚੀ ਸੁੱਚੀ ਖਰੀ ਖੁਰੀ ਗੱਲ ਵੀ ਜੇ ਕਿਸੇ ਜਗ੍ਹਾ ਦੇ ਉੱਤੇ ਗਲਤ ਵੀ ਹੋਇਆ ਤਾਂ ਉਹਦੀ ਵੀ ਜਿਹੜੇ ਉਹ ਬੋਲਦੇ ਰਹਿਣ। ਤੁਸੀਂ ਪ੍ਰੋਗਰਾਮ ਦੇ ਵਿੱਚ ਆਏ ਔਰ ਬੜੇ ਬੇਬਾਕੀ ਦੇ ਨਾਲ ਜਵਾਬ ਦਿੱਤੇ, ਬਹੁਤ ਮਿਹਰਬਾਨੀ ਤੁਹਾਡੀ। ਥੈਂਕ ਯੂ ਪੰਨੂ ਸਾਹਿਬ, ਬਹੁਤ ਮਿਹਰਬਾਨੀ ਜੀ। ਇਹ ਸਾਡੀ ਨਾਜ਼ਰ ਸਿੰਘ ਮਾਨਸ਼ਾਹੀ ਆ ਜੀ, ਮਾਨਸਾ ਹਲਕੇ ਨੂੰ ਰੀਪ੍ਰਜੈਂਟ ਕਰਦੇ ਨੇ MLA ਦੇ ਤੌਰ ਦੇ ਉੱਤੇ, ਪਰ ਸਹੀ ਮਾਇਨਿਆਂ ਦੇ ਵਿੱਚ ਇਹੋ ਜਿਹੇ ਲੋਕ ਜਿਹੜੇ ਨੇ ਉਹ ਪੰਜਾਬ ਨੂੰ ਰੀਪ੍ਰਜੈਂਟ ਕਰਦੇ ਨੇ। ਪੰਜਾਬ ਨੂੰ ਇਸ ਵੇਲੇ ਜਿਹੜਾ ਪੰਜਾਬ ਸਿਓਂ ਆ ਉਹ ਬਿਮਾਰੀ ਦੇ ਵਿੱਚ ਪਿਆ, ਵੈਂਟੀਲੇਟਰ ਦੇ ਉੱਤੇ ਪਿਆ, ਔਰ ਉਹਨੂੰ ਉਹਦੇ ਪੁੱਤਾਂ ਦੀ ਲੋੜ ਹੈ, ਸ਼ਾਇਦ ਨਾਜ਼ਰ ਸਿੰਘ ਮਾਨਸ਼ਾਹੀਆ ਵਰਗੇ ਪੁੱਤਾਂ ਦੀ ਜਿਹੜੀ ਉਹ ਲੋੜ ਹੈ, ਜਿਹੜੇ ਕਿ ਚੰਗਾ ਸੋਚਦੇ ਨੇ, ਭਲਾ ਸੋਚਦੇ ਨੇ ਵੀ ਕਿਸੇ ਜਗ੍ਹਾ ਦੇ ਉੱਤੇ ਕੁਝ ਹੋ ਵੀ ਗਿਆ ਤਾਂ ਚਲੋ ਪੰਜਾਬ ਦੇ ਵਾਸਤੇ ਜਿਹੜੀ ਜੀ ਉਹ ਗੱਲ ਕਰਕੇ ਇੱਕ ਵਾਰੀ ਦੇਖੀਏ। ਜਿੰਨੇ ਵੀ ਭਾਈਚਾਰਾ ਪੂਰੀ ਦੁਨੀਆ ਦੇ ਵਿੱਚ ਵੱਸ ਰਿਹਾ ਉਹਨੂੰ ਵੀ ਇੱਕ ਅਪੀਲ ਹੈ ਇਸ ਫਾਇਰ ਲਾਈਨ ਦੇ ਰਾਹੀਂ, ਜਸ ਪੰਜਾਬੀ ਦੇ ਰਾਹੀਂ, ਕਿ ਕਿਰਪਾ ਕਰਕੇ ਜਿਹੜੇ ਆਪਣੇ ਸੈਂਟੀਮੈਂਟਸ ਨੇ ਨਾ ਉਹਨਾਂ ਦੇ ਉੱਤੇ ਥੋੜ੍ਹਾ ਕੰਟਰੋਲ ਰੱਖ ਕੇ ਆਪਾਂ ਕੋਈ ਇੱਦਾਂ ਦੀ ਗੱਲ ਨਾ ਜਿਹੜੀ ਉਹ ਕਹਿ ਦਈਏ, ਕੋਈ ਬੋਲ ਦਈਏ, ਕੋਈ ਲਿਖ ਦਈਏ ਜਿਹਦੇ ਨਾਲ ਇਹ ਜਿਹੜੇ ਵਖਰੇਵੇਂ ਨੇ ਉਹ ਹੋਰ ਜ਼ਿਆਦਾ ਵੱਧ ਜਾਣ, ਕਿਉਂਕਿ ਪੰਜਾਬ ਨੂੰ ਅੱਜ ਤੁਹਾਡੀ ਲੋੜ ਹੈ, ਇੱਕ ਇਕੱਲੇ ਧੀ ਪੁੱਤ ਦੀ ਲੋੜ ਹੈ। ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਹੈ, ਮੇਰੀ ਤੁਹਾਡੀ ਮੁਲਾਕਾਤ ਅਗਲੇ ਹਫ਼ਤੇ ਇੱਕ ਵਾਰੀ ਫਿਰ ਇੱਕ ਹੋਰ ਸ਼ਖਸੀਅਤ ਦੇ ਨਾਲ ਹੋਊਗੀ। ਤਦ ਤੱਕ ਲਈ ਇਜਾਜ਼ਤ ਦਿਓ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।